वेलकम टू द शो। मैं हां ਤੁਹਾਡਾ ਮੇਜ਼ਬਾਨ ਡਾਕਟਰ ਮਲਿਕ ਇਸ ਸ਼ੋਅ ਦੇ ਵਿੱਚ ਜਿਹੜਾ ਪੇਸ਼ ਕੀਤਾ ਜਾਂਦਾ ਹੈ ਅਕਾਲ ਚੈਨਲ ਤੇ ਹਰ ਸੈਟਰਡੇ ਦੀ ਸ਼ਾਮ 7 ਵਜੇ ਤੋਂ ਲੈ ਕੇ 8 ਵਜੇ ਤੱਕ। ਇਸ ਸ਼ੋਅ ਦੇ ਵਿੱਚ ਮੈਂ ਤੁਹਾਡੀ ਲਾਈਵ ਟੈਲੀਫੋਨ ਕਾਲ ਦਿਆਂਗਾ। ਅਗਰ ਤੁਹਾਡਾ ਕੋਈ ਮਸਲਾ ਹੈ ਜਿਹੜਾ ਕਿ ਪ੍ਰੋਬਲਮ ਜਾਂ ਕੋਈ ਪ੍ਰੋਬਲਮ ਹੈ ਜਿਹੜੀ ਕਿ ਇਮੀਗ੍ਰੇਸ਼ਨ ਤੋਂ ਹੈ ਤੇ ਜਾਂ ਤੁਸੀਂ ਕਿਸੇ ਮਸਲੇ ਦਾ ਹੱਲ ਲੱਭ ਰਹੇ ਹੋ ਤੇ ਤੁਸੀਂ ਫੋਨ ਕਰਕੇ ਮੇਰੇ ਤੋਂ ਲਾਈਵ ਐਡਵਾਈਸ ਲੈ ਸਕਦੇ ਹੋ। ਜਦੋਂ ਤੁਹਾਡੀ ਕਾਲ ਮਿਲ ਜਾਏ ਤਾਂ ਤੁਸੀਂ ਪਲੀਜ਼ ਆਪਣੇ ਟੀਵੀ ਦੀ ਆਵਾਜ਼ ਥੋੜ੍ਹੀ ਜਿਹੀ ਘੱਟ ਕਰ ਦੇਣੀ ਹੈ ਤਾਂ ਕਿ ਤੁਹਾਡੀ ਜਿਹੜੀ ਗੱਲ ਹੈ ਉਹ ਆਸਾਨੀ ਸਿੰਘ ਸੁਣ ਸਕਾਂ। ਵੇਖਦੇ ਹਾਂ ਅੱਜ ਦੇ ਪਹਿਲੇ ਕਾਲਰ ਕੌਣ ਨੇ। ਜੀ ਹੈਲੋ ਜੀ। ਹਾਂਜੀ ਸਤਿ ਸ੍ਰੀ ਅਕਾਲ ਜੀ। ਜੀ ਸਤਿ ਸ੍ਰੀ ਅਕਾਲ ਜੀ। ਅੱਜ ਪੁੱਛਣਾ ਸੀਗਾ ਕਿ ਮੈਂ ਹਨਾ ਆਪਣੇ ਅੰਕਲ ਦੇ ਬਿਹਾਫ ਤੇ ਗੱਲ ਕਰਦੀ ਹਾਂ। ਉਹ ਥੋੜੇ ਜਿਹੇ ਬਿਮਾਰ ਰਹਿੰਦੇ ਆ, ਉਹਨਾਂ ਨੂੰ ਡਿਸੇਬਿਲਿਟੀ ਕੇਅਰ ਅਲਾਉਂਸ ਮਿਲਦਾ। ਅੱਛਾ। ਤੇ ਉਹ ਹਨਾ ਕੀ ਕਰਨਾ, ਉਹ ਵਿਆਹ ਕਰਨਾ ਚਾਹੁੰਦੇ ਆ ਜਿੱਦਾਂ, ਤੇ ਉੱਥੇ ਇੱਥੇ ਜਿੱਦਾਂ ਬੀਬੀ ਜਿਹੜੀ ਉਹ ਇਨਲੀਗਲ ਹੀ ਹੈਗੀ, ਉਹਦੇ ਲਈ ਕੀ ਪ੍ਰੋਸੀਜਰ ਹੈ ਤੁਸੀਂ ਦੱਸ ਸਕਦੇ ਹੋ ਪਲੀਜ਼? ਤੇ ਵਿਆਹ ਕਿੱਥੋਂ ਕਰਨਾ ਚਾਹੁੰਦੇ ਨੇ? ਬੈਕ ਹੋਮ ਤੋਂ? ਨਹੀਂ, ਬੈਕ ਹੋਮ ਤੋਂ ਨਹੀਂ, ਇੱਥੇ ਯੂਕੇ ਚੋਂ ਹੀ। ਇੱਥੇ ਵਿਆਹ ਕਰਨਾ ਚਾਹੁੰਦੇ ਨੇ ਤਾਂ ਉਹਨਾਂ ਦਾ ਆਪਣਾ ਲੀਗਲ ਸਟੇਟਸ ਕੀ ਹੈ? ਉਹਨਾਂ ਕੋਲ ਬ੍ਰਿਟਿਸ਼ ਹੈਗਾ ਪਾਸਪੋਰਟ। ਤੇ ਲੇਕਿਨ ਕੰਮ ਨਹੀਂ ਕਰ ਰਹੇ? ਨਹੀਂ, ਕੰਮ ਨਹੀਂ ਕਰਦੇ। ਹਾਂਜੀ। ਤੇ ਬੈਨੀਫਿਟਸ, ਉਹਨੇ ਕੋਈ ਡਿਸੇਬਿਲਿਟੀ ਬੈਨੀਫਿਟਸ ਹਨ ਉਸ ਤੇ? ਨਹੀਂ ਨੇ। ਹਾਂਜੀ ਹਾਂਜੀ, ਡਿਸੇਬਿਲਿਟੀ ਬੈਨੀਫਿਟ। ਠੀਕ ਹੈ ਜੀ, ਤੁਹਾਡੀ ਕਾਲ ਦਾ ਸ਼ੁਕਰੀਆ। ਅਗਰ ਤੇ ਕੋਈ ਆਦਮੀ ਡਿਸੇਬਿਲਿਟੀ ਬੈਨੀਫਿਟਸ ਤੇ ਹੈ, ਉਹ ਐਗਜ਼ੈਂਪਟ 18,600 ਆਮ ਜਿਹੜਾ ਕਾਨੂੰਨ ਹੈ ਉਹ ਤੇ ਹੈ ਕਿ ਅਗਰ ਕੋਈ ਵਿਆਹ ਕਰਕੇ ਆਪਣੀ ਵੋਟੀ ਨੂੰ ਇੰਡੀਆ ਤੋਂ ਬੁਲਾ ਲੈਣਾ ਜਾਂ ਆਪਣੇ ਹਸਬੈਂਡ ਨੂੰ ਬੁਲਾਉਣਾ ਚਾਹੇ ਜਾਂ ਅਗਰ ਕੋਈ ਇੱਥੇ ਐਪਲੀਕੇਸ਼ਨ ਕਰਨਾ ਚਾਹੇ, ਤਾਂ ਉਸ ਵਾਸਤੇ ਸ਼ਰਤ ਹੈ ਕਿ ਜਿਹੜਾ ਸਪਾਂਸਰ ਹੈ ਉਸਦੀ ਜਿਹੜੀ ਇਨਕਮ ਹੈ, ਉਸਦੀ ਜਿਹੜੀ ਆਮਦਨੀ ਹੈ, ਉਸ ਜਿਹੜੇ ਵੇਜਿਸ ਉਹ 18,600 ਤੋਂ ਜ਼ਿਆਦਾ ਹੋਣੇ ਚਾਹੀਦੇ ਨੇ। ਲੇਕਿਨ ਅਗਰ ਕੋਈ ਆਦਮੀ ਡਿਸੇਬਿਲਿਟੀ ਬੈਨੀਫਿਟਸ ਲੈ ਰਿਹਾ ਉਸ ਤੋਂ ਐਗਜ਼ੈਂਪਟ ਹੋਣਾ ਹੈ ਤਾਂ ਉਹਨਾਂ ਨੂੰ 18,600 ਸ਼ੋਅ ਕਰਨ ਦੀ ਲੋੜ ਨਹੀਂ ਹੈ। ਤੁਹਾਡੀ ਕਾਲ ਦਾ ਸ਼ੁਕਰੀਆ। ਵੇਖਦੇ ਸਾਡੇ ਅਗਲੇ ਕਾਲਰ ਕੌਣ ਨੇ। ਜੀ ਹੈਲੋ। ਹੈਲੋ ਜੀ। ਹੈਲੋ ਭਾਜੀ, ਕੀ ਹਾਲ ਜੇ? ਠੀਕ। ਹਾਂਜੀ ਭਾਜੀ, ਮੈਨੂੰ ਨਾ ਪਹਿਲੋ 3 ਸਾਲ ਦਾ ਮਿਲਿਆ ਸੀ, ਫੇਰ 3 ਸਾਲ ਦਾ ਮਿਲਿਆ। ਮੇਰੀ ਜਿਹੜੀ ਵੱਡੀ ਡੋਟਰ ਆ ਉਹ 18 ਸਾਲ ਤੋਂ ਉੱਪਰ ਹੋ ਗਈ ਆ, ਉਹਨੂੰ ਕੇਸ ਵੱਖਰਾ ਅਪਲਾਈ ਕਰਨਾ ਪਊਗਾ ਭਾਜੀ। ਉਸਨੂੰ ਕੀ ਕਰਨਾ ਪਏਗਾ? ਮੈਂ ਕਿਹਾ ਉਹਨੂੰ ਵੱਖਰਾ ਕੇਸ ਅਪਲਾਈ ਕਰਨਾ ਪਊਗਾ। ਜੀ ਤੁਹਾਡੀ ਕਾਲ ਦਾ ਸ਼ੁਕਰੀਆ। ਨਹੀਂ, ਤੁਹਾਨੂੰ ਵੱਖਰਾ ਕੇਸ ਤੇ ਨਹੀਂ ਅਪਲਾਈ ਕਰਨਾ ਪਏਗਾ। ਅਗਰ ਤੈ ਜਦੋਂ ਤੁਹਾਡਾ ਸਟੇ ਮਿਲ ਗਿਆ ਤੁਹਾਨੂੰ, ਉਸ ਤੋਂ ਬਾਅਦ ਅਗਰ ਕੋਈ ਬੱਚੀ ਪੈਦਾ ਹੋਈ ਹੈ ਤੇ ਅਗਰ ਤੁਸੀਂ ਟਰੈਵਲ ਕਰਨਾ ਹੈ ਫਿਰ ਤਾਂ ਤੁਸੀਂ ਐਪਲੀਕੇਸ਼ਨ ਪਾ ਕੇ ਹੁਣ ਉਸਦਾ ਵੀਜ਼ਾ ਲੈ ਸਕਦੇ ਹੋ। ਉਸਨੂੰ ਵੀ ਇਤਨਾ ਵੀਜ਼ਾ ਮਿਲੇਗਾ ਜਿਹੜਾ ਤੁਹਾਡਾ ਵੀਜ਼ਾ ਹੋਏਗਾ। ਤੇ ਅਗਰ ਤੈ ਟਰੈਵਲ ਵਗੈਰਾ ਨਹੀਂ ਕਰਨਾ ਤੇ ਜਦੋਂ ਤੁਸੀਂ ਨੈਕਸਟ ਐਪਲੀਕੇਸ਼ਨ ਪਾਓਗੇ ਤਦੋਂ ਤੁਸੀਂ ਉਸ ਨਾਲ ਪਾਸਪੋਰਟ ਬਣਾ ਕੇ ਉਸ ਤੇ ਵੀਜ਼ੇ ਵਾਸਤੇ ਵੀ ਐਪਲੀਕੇਸ਼ਨ ਪਾ ਸਕਦੇ ਹੋ। ਤੁਹਾਡੀ ਕਾਲ ਦਾ ਸ਼ੁਕਰੀਆ। ਵੇਖਦੇ ਅਗਲੇ ਕਾਲਰ ਕੌਣ ਨੇ। ਜੀ ਸਤਿ ਸ੍ਰੀ ਅਕਾਲ ਜੀ। ਜੀ ਮੈਂ ਵੀ ਪਤਾ ਕਰਨਾ ਸੀਗਾ, ਕਿਸੇ ਜੇ ਮੁੰਡੇ ਨੇ ਲੜਕੇ ਨੇ MSc ਲਾਹੌਰ ਤੋਂ ਕੀਤੀ ਹੋਈ ਆ। ਅੱਛਾ, ਤੁਸੀਂ ਆਵਾਜ਼ ਬਹੁਤ ਘੱਟ ਆ ਰਹੀ ਹੈ। ਅੱਛਾ ਅੱਛਾ, ਮੈਂ ਕਿਹਾ ਲਾਹੌਰ ਤੋਂ ਨਾ ਮਤਲਬ ਲੜਕਾ ਆ ਪਾਕਿਸਤਾਨ ਦਾ ਤੇ ਉਹਨੇ ਲਾਹੌਰ ਤੋਂ MSc ਕੀਤੀ ਹੋਈ ਆ। ਹਾਂ। ਤੇ ਉਹਨੇ ਜੇ ਮਤਲਬ ਅੱਗੋ ਐਜੂਕੇਸ਼ਨ ਵਾਸਤੇ ਜੇ ਇਧਰ ਆਉਣਾ ਹੋਵੇ ਤਾਂ? ਅਸਲ ਵਿੱਚ ਥੋੜੀ ਆਵਾਜ਼ ਵਿੱਚ ਮੇਰੇ ਖਿਆਲ ਜਿੱਥੇ ਸ਼ਾਇਦ ਸਟੂਡੀਓ ਦੇ ਵਿੱਚੋਂ ਸ਼ਾਇਦ ਆਵਾਜ਼ ਦੇ ਵਿੱਚ ਥੋੜਾ ਪ੍ਰੋਬਲਮ ਹੈ, ਉਹ ਤੁਹਾਡੀ ਆਵਾਜ਼ ਪੂਰੀ ਨਹੀਂ ਸੁਣੀ ਜਾ ਰਹੀ ਹੈ। ਹਾਂਜੀ, ਮੈਂ ਕਹਿੰਦੀ ਸੀਗੀ ਕਿ ਲਾਹੌਰ ਤੋਂ ਨਾ ਲੜਕਾ ਆ ਉਹ ਮਤਲਬ ਪਾਕਿਸਤਾਨ ਦਾ ਤੇ ਉਹਨੇ ਨਾ GCU ਜਾਂ GUU ਕੁਛ ਇਹੋ ਜਿਹੀ ਯੂਨੀਵਰਸਿਟੀ ਆ ਲਾਹੌਰ ਦੇ ਵਿੱਚ, ਉੱਥੋਂ MSc ਕੀਤੀ ਹੋਈ ਆ ਨਾ। ਹਾਂ। ਤੇ ਹੁਣ ਉਹ ਮੀਡੀਆ ਦੇ ਵਿੱਚ ਲਾਹੌਰ ਕਿਤੇ ਮਤਲਬ TV ਚੈਨਲ ਤੇ ਕੰਮ ਕਰਦਾ। ਅਸਲ ਵਿੱਚ ਮੈਨੂੰ ਲੱਗਣਾ ਹੈ ਕਿ ਸ਼ਾਇਦ ਕੋਈ ਤਾਰ ਉਤਰ ਗਈ ਹੈ ਜਾਂ ਕੀ ਹੋ ਗਿਆ ਕਿ ਜਿਹੜੀ ਹੈਲੋ ਜੀ ਹੈਲੋ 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 ਮੈਨੂੰ ਲੱਗਣਾ ਕਿ ਸਾਡੇ ਸਪੀਕਰ ਦੇ ਵਿੱਚ ਸ਼ਾਇਦ ਥੋੜੀ ਜਿਹੀ ਪ੍ਰੋਬਲਮ ਹੋ ਗਈ ਹੈ। ਇੱਕ ਸੈਕਿੰਡ ਤੁਸੀਂ ਹੋਲਡ ਕਰੋ। ਹੈਲੋ ਹੈਲੋ ਜੀ। ਅੱਛਾ ਹਾਂਜੀ, ਸਤਿ ਸ੍ਰੀ ਅਕਾਲ ਜੀ। ਹਾਂ ਤੁਸੀਂ? ਹਾਂਜੀ, ਮੈਨੂੰ ਤੁਹਾਡੀ ਆਵਾਜ਼ ਆਉਂਦੀ ਹੈ ਹੁਣ? ਜੀ ਜੀ ਹਾਂ, ਹੁਣ ਗੱਲ। ਹਾਂਜੀ ਹਾਂਜੀ, ਮੈਂ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਹਾਂਜੀ, ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਸੀ। ਜੀ ਜੀ, ਹਾਂ ਮੇਰੀ ਸਿਸਟਰ ਇੰਡੀਆ ਦੇ ਵਿੱਚ ਆ, ਉਹਨੂੰ ਇੱਧਰ ਰਾਹ ਬਾਰੇ ਪਾਈ ਆ। ਠੀਕ ਹੈ। ਉਹ ਕੰਮ ਕਰਦੇ, ਉਹਨਾਂ ਨੇ ਆਪਣੇ ਬੈਂਕ ਸ਼ੋਅ ਕੀਤੀ, ਸਾਰਾ ਕੁਛ ਸ਼ੋਅ ਕੀਤਾ। ਠੀਕ ਹੈ।
जी कोई पेपर नहीं, सिर्फ उथे देखन गे कि अगर कोई बंदा विजिटर वीजे ते इथे आना चाहे ओ देखन के उथे आदमी वेल सेटल है ओ इथो वापस चला जाऊगा। ते इथे भी अगर जेड़ा बंदा स्पॉन्सर करना चाहे उस सासे भी शर्त है कि या उसको या तो सेविंग होनी चाहिए या फिर काम करना चाहिए। ठीक है, मैं दूसरा जी जी मैं 3 साल का वीजा अप्लाई किया है, उस वीजे नु अपन कितना टाइम लगता है? आम तौर पर इसलिए जेड़े 3 महीने लग जाने, 3 महीने तो 2-3 वीक उपर ते नीचे लग सकने, लेकिन आम तौर पर जदू तुसी डिस्कशन लिए अप्लाई करो 3 साल नहीं और तकरीबन 3-1 महीने ना टाइम लगना है। बायोमेट्रिक आमतौर पर 10-15 दिन आ जानी है। ओके, ताड़ी कॉल का शुक्रिया। वेखते हैं साड़े अगले कॉलर कौन ने। जी जी मेरा केस करता ही। फिर उन्होंने 5 दिन बाद अपर ट्रिब्यूनल च गया तो कोर्ट ने ਉਹ ਵੀ ਸਾਡੇ ਹੱਕ ਚ ਕੇਸ ਕਰਤਾ ਵੀ ਤੁਸੀਂ ਜਾਣੀ ਇਹ ਬੱਚਿਆਂ ਦੀ ਲਾਈਫ ਵੇਖੋ ਤੇ ਇਹਨਾਂ ਨੂੰ ਜਾਣੀ ਫਰੈਸ਼ ਡਿਸੀਜਨ ਦਵੋ ਜੋ ਵੀ ਹੈਗਾ ਵਾ, ਤੇ ਇਹਨਾਂ ਨੂੰ ਇਹ ਨੀ ਪਤਾ ਹੈਗਾ ਵੀ ਇਹਨਾਂ ਦਾ ਕੀ ਇੱਥੇ ਸਟੇਟਸ ਹੈਗਾ ਵਾ। ਪਲੀਜ਼ ਸਾਨੂੰ ਦੱਸੋ ਵੀ ਉਹ 5 ਮੰਥ ਹੋ ਗਿਆ ਕੋਈ ਅਜੇ ਤੱਕ ਕੋਈ ਸਾਨੂੰ ਹੋਮ ਹਾਊਸ ਨੂੰ ਕੋਈ ਲੈਟਰ ਨਹੀਂ ਆਏਗੀ ਵੀ ਉਹ ਹਾਂ ਜਾਂ ਨਾ ਸਾਨੂੰ ਜਵਾਬ ਦੇਣ। ਪਲੀਜ਼ ਸਾਨੂੰ ਡਿਟੇਲ ਦੱਸਿਓ ਪਲੀਜ਼, ਭਾਵੇਂ 2 ਮਿੰਟ ਲਾ ਦਿਓ ਜੀ। ਤੁਹਾਡੀ ਕਾਲ ਦਾ ਸ਼ੁਕਰੀਆ। ਤੁਹਾਨੂੰ ਸ਼ੁਰੂ ਚ ਇਸ ਟਾਈਮ ਲੱਭ ਜਾਣਾ ਚਾਹੀਦਾ ਸੀ ਕਿਉਂਕਿ 2012 ਚ ਇੱਥੇ ਨੇ ਜਿਹੜੀ ਸੁਪਰੀਮ ਕੋਰਟ ਹੈ ਉਸ ਫੈਸਲਾ ਕਰ ਦਿੱਤਾ ਸੀ ਕਿ ਜਿਹੜੇ ਬੱਚੇ ਨਾਲ ਇੱਥੇ 7 ਸਾਲ ਪੂਰੇ ਕਰਨ ਉਹਨੂੰ ਇੱਥੋਂ ਸਟੇਅ ਲੱਭ ਜਾਣਾ ਚਾਹੀਦਾ, ਲੇਕਿਨ ਉਸ ਤੋਂ ਬਾਅਦ ਹੋਮ ਆਫਿਸਰ ਵੈਸੇ ਹੀ ਲੋਕਾਂ ਨੂੰ ਤੰਗ ਕਰਕੇ ਐਪਲੀਕੇਸ਼ਨਾਂ ਨਾ ਕਰ ਰਹੇ ਹਨ, ਲੇਕਿਨ ਕੋਰਟ ਤੋਂ ਅਲਾਓ ਹੋ ਰਹੀ ਹਨ। ਹੁਣ ਚੂੰਕਿ ਤੁਹਾਡਾ ਅਪਰ ਟ੍ਰਿਬਿਊਨਲ ਚ ਵੀ ਹੱਕ ਚ ਫੈਸਲਾ ਹੋ ਗਿਆ, ਲਿਹਾਜ਼ਾ ਤੁਹਾਨੂੰ ਉਹ ਸਟੇਅ ਲਾ ਕੇ ਦੇ ਦੇਣਗੇ। ਤਾਂ ਹੁਣ ਕਰੋ ਕਿ ਉਹਨਾਂ ਨੂੰ ਇੱਕ ਚਿੱਠੀ ਭੇਜ ਦਿਓ ਕਿ ਜੀ ਅਗਰ 3 ਵੀਕ ਦੇ ਵਿੱਚ ਮੈਨੂੰ ਸਟੇਅ ਨਹੀਂ ਮਿਲਿਆ ਤਾਂ ਮੈਂ ਦੁਬਾਰਾ ਹਾਈ ਕੋਰਟ ਜਾਸਾਂ ਤੇ ਚਾਂਸਿਸ ਨੇ ਫਿਰ ਤੁਹਾਡੇ ਕੇਸ ਨਾਲ ਜਲਦੀ ਫੈਸਲਾ ਕਰਨ। ਦੂਸਰੀ ਗੱਲ ਇਹ ਵੀ ਰੱਖੋ ਕਿ ਇਸ ਲਈ ਜਿਹੜੇ ਹੋਮ ਆਫਿਸਰ ਉਹ 2.5 ਸਾਲ ਨਾਲ ਸਟੇਅ ਲੋਕਾਂ ਨੂੰ ਲਾ ਕੇ ਦੇਣੇ ਸਨ, ਇਸ ਨੂੰ ਕੋਰਟ ਹੀ ਚੈਲੰਜ ਕੀਤਾ ਗਿਆ ਸੀ ਤੇ ਕੋਰਟ ਆਫ ਅਪੀਲ ਇਹ ਵੀ ਫੈਸਲਾ ਕੀਤਾ ਹੈ ਕਿ ਜਿਹਨਾਂ ਬੱਚੇ ਨਾਲ ਜਿਹਨਾਂ ਨੂੰ 7 ਸਾਲ ਹੋ ਗਏ ਇਹਨਾਂ ਨੂੰ ਪੱਕਾ ਸਟੇਅ ਲੱਭਣਾ ਚਾਹੀਦਾ, 3 ਸਾਲ ਜਾਂ 2.5 ਸਾਲ ਯਾਨੀ ਕਿ ਸਟੇਅ ਨਾ ਦਿਓ, ਉਹ ਵੀ ਹੋਮ ਆਫਿਸਰ ਕੰਸੀਡਰ ਕਰਨ। ਤੇ ਤੁਸੀਂ ਹੋਮ ਆਫਿਸਰ ਨੂੰ ਇੱਕ ਨੋਟਿਸ ਭੇਜ ਦਿਓ ਕਿ ਜਿਵੇਂ ਹਾਈ ਕੋਰਟ ਜਾਣਾ ਚਾਹੁੰਦਾ ਦੁਬਾਰਾ ਅਗਰ ਮੈਨੂੰ ਸਟੇਅ ਨਾ ਮਿਲਿਆ 3 ਵੀਕ ਵਿੱਚ ਫਿਰ ਚਾਂਸਿਸ ਨੇ ਕਿ ਤੁਹਾਡੇ ਕੇਸ ਨਾਲ ਜਲਦੀ ਫੈਸਲਾ ਕਰ ਦੇਣਗੇ। ਕੱਲ ਦਾ ਸ਼ੁਕਰੀਆ। ਵੇਖਦੇ ਅਗਲੇ ਕਾਲਰ ਕੌਣ ਨੇ। ਜੀ ਹੈਲੋ ਜੀ ਹਾਂਜੀ ਮਲਿਕ ਸਾਹਿਬ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਮਲਿਕ ਸਾਹਿਬ, ਮੈਂ ਇੱਕ ਪੁੱਛਣਾ ਸੀਗਾ, ਮੇਰੇ ਸਿਸਟਰ ਨੇ ਉਹਨਾਂ ਦੀ ਬੇਟੀ 13 ਸਾਲ ਦੀ ਹੈ, ਉਹ ਨਾ ਥਾਈਲੈਂਡ ਚ ਕੁੜੀ ਰਹਿ ਰਹੀ ਹੈ ਤੇ ਮੈਨੂੰ ਲੱਗਦਾ ਕਿ ਸ਼ਾਇਦ ਉਹ ਸਕੂਲ ਜਾਂਦੀ ਪਈ ਹੈ ਜਾਂ ਨਹੀਂ, ਤੇ ਮੈਂ ਪੁੱਛਣਾ ਸੀ ਕਿ ਥਾਈਲੈਂਡ ਵਾਲੇ ਵੀ ਇੱਥੇ ਆ ਕੇ ਜਿਸ ਤਰ੍ਹਾਂ ਯੂਰਪ ਇਟਲੀ ਤੋਂ ਆ ਕੇ ਇੱਥੇ ਸੈਟਲਮੈਂਟ ਹੋ ਸਕਦੀ ਹੈ, ਉਹਨਾਂ ਦੀ ਵੀ ਹੋ ਸਕਦੀ ਹੈ, ਤੇ ਉਹ ਬੱਚੇ ਨੂੰ ਉੱਥੇ ਕੀ ਰੈਗੂਲੇਸ਼ਨ ਕਰਨ ਵਾਸਤੇ ਸਕੂਲ ਵਗੈਰਾ ਜੁਆਇਨ ਕਰਨਾ ਚਾਹੀਦਾ? ਉਹਨੇ ਨੈਸ਼ਨੈਲਿਟੀ ਕੀ ਹੈ? ਉਹ ਤੇ ਇੰਡੀਆ ਤੋਂ ਹੁਣੀ ਗਈ ਹੈ ਕੁੜੀ। ਇੰਡੀਆ ਤੋਂ ਕਿੱਥੇ ਗਈ ਹੈ? ਥਾਈਲੈਂਡ ਗਈ ਹੈ। ਥਾਈਲੈਂਡ ਹਾਂਜੀ। ਤਾਂ ਥਾਈਲੈਂਡ ਤੇ ਇੱਥੋਂ ਕਿਉਂ ਆਣਾ ਚਾਹੁੰਦੀ ਹੈ? ਨਹੀਂ, ਜਿਸ ਤਰ੍ਹਾਂ ਇਟਲੀ ਵਾਲੇ ਸੈਟਲ ਇੱਥੇ ਆ ਜਾਂਦੇ ਹੈ ਉਸ ਤਰ੍ਹਾਂ ਉਹ ਆ ਸਕਦੀ ਹੈ ਕਿ ਨਹੀਂ, ਮੈਂ ਪੁੱਛਣਾ ਜੀ। ਤੁਹਾਡੇ ਕੱਲ ਦਾ ਸ਼ੁਕਰੀਆ। ਨਹੀਂ, ਇਸ ਤਰ੍ਹਾਂ ਨਹੀਂ ਆ ਸਕਦੀ ਹੈ ਕਿਉਂਕਿ ਜਿਹੜੇ ਬੰਦੇ ਇਟਲੀ ਤੋਂ ਆਉਂਦੇ ਨਾ ਉਹ ਯੂਰਪੀਅਨ ਸਿਟੀਜ਼ਨ, ਤੇ ਜਿਹੜੇ ਯੂਰਪੀਅਨ ਸਿਟੀਜ਼ਨ ਨੇ ਤਾਂ ਉਹਨੇ ਨੂੰ ਤਾਂ ਅਲਾਊਡ ਹੈ ਕਿ ਇੱਥੇ ਆ ਕੇ ਆਪਣੇ ਸਪਾਊਸ ਨੂੰ ਜਾਂ ਆਪਣੇ ਮਾਂ ਪਿਓ ਨੂੰ ਜਾਂ ਆਪਣੇ ਵੋਟੀ ਨੂੰ ਜਾਂ ਆਪਣੇ ਹਸਬੈਂਡ ਨੂੰ ਇੱਥੇ ਬੁਲਾ ਸਕਦੇ ਨੇ, ਲੇਕਿਨ ਉਸ ਤੋਂ ਹੱਟ ਕੇ ਜਿਹੜੇ ਮੁਲਕ ਨੇ ਜਿਸ ਤਰ੍ਹਾਂ ਥਾਈਲੈਂਡ ਹੈ ਉਹ ਕਿਉਂਕਿ ਯੂਰਪ ਵਿੱਚ ਨੇ ਲਿਹਾਜ਼ਾ ਉਹਨਾਂ ਨੂੰ ਇੱਥੋਂ ਪਰਮਿਸ਼ਨ ਨਹੀਂ ਹੈ। ਤੇ ਇੱਕ ਹੋਰ ਵੈਸੇ ਚੰਗੀ ਗੱਲ ਹੋ ਗਈ ਹੈ, ਇੱਕ ਡਿਸੀਜਨ ਆਇਆ ਫਰਾਈਡੇ ਨੂੰ ਯੂਰਪੀਅਨ ਕੋਰਟ ਨਾਲ, ਉਸ ਵਿੱਚ ਉਹਨੇ ਕਿਹਾ ਕਿ ਅਗਰ ਕੋਈ ਯੂਰਪੀਅਨ ਸਿਟੀਜ਼ਨ ਹੋਏਗਾ ਤਾਂ ਉਸਨੇ ਜਿਹੜੇ ਬੱਚੇ ਜਾਂ ਉਸਨੇ ਜਿਹੜੀ ਵਾਈਫ ਹੈ ਉਸਨੂੰ ਹੁਣ ਵੀਜ਼ੇ ਦੀ ਲੋੜ ਵੀ ਨਹੀਂ ਪੈਣੀ। ਤਾਂ ਦੇਖੋ ਹਮ ਆਫਸਰ ਇਸ ਸਿਲਸਿਲੇ ਚ ਕੋਈ ਨਵਾਂ ਕਾਨੂੰਨ ਬਣਾਉਣਗੇ। ਤੁਹਾਡੀ ਕੱਲ ਦਾ ਸ਼ੁਕਰੀਆ। ਵੇਖਦੇ ਅਗਲੇ ਕਾਲਰ ਕੌਣ ਨੇ। ਜੀ ਹੈਲੋ। ਹੈਲੋ ਜੀ, ਯਾ ਆਈ ਵਾਂਟ ਟੂ ਸਪੀਕ ਔਨ ਦ ਟੀਵੀ। ਯੈਸ ਪਲੀਜ਼ ਗੋ ਅਹੈਡ। ਹੈਲੋ। ਹੈਲੋ, ਯੈਸ ਗੋ ਅਹੈਡ। Yeah, you know, I got information, you know, my friend, he's in Dover. Mm-hmm. He's in Dover. Okay, yes, go ahead. Yeah, and you know, the immigration have caught him when he was doing the job. Mm-hmm. Okay, so what's the question?
So I want to know what is the procedure. The immigration got his passport. And what was his legal status? He was a student. Was he allowed to work? Was he allowed to work? Only 10 hours. So how many hours was he working? He was working 7 days. Full time. Okay, then thank you for your call. Basically, if somebody is here as a student, and sometimes it depends, sometimes they are allowed to work 20 hours, sometimes they are allowed to work 10 hours. But if somebody is not studying and working 7 days, so it means that Home Office are basically entitled to cancel his stay and detain him and send him back. So that's the reason probably they have caught him, that he is in breach of landing conditions. So now basically Home Office will curtail his leave and they'll ask him to go back. Best thing is just see a lawyer and get advice from them. Thank you for the call. Dev Vikhdiya Sadi Agla caller called me. Hello, Ji. Hello? Ji. Hello, Ji. Paji, I was going to ask you, my ID was launched, which I got for 2.5 years. Okay. Ji, Paji, I was sent BRB to RC for 1 week. Paji, जी तुहाडी कॉल दा शुक्रिया। उससे च दो तरीके से ने, एक तो तुसी सेम डे भी करवा सकते हो और दूसरा ए भी सी के तुसी मेल च अप्लाई करो, डाक च अप्लाई करो। हुण से अगर फार्म पर भर के भेजिया डाक दे विच ते फी भी पे कीती है, इसी तकरीबन 2-2.5 महीने लग जाएंगे। ए वीक 2 वीक इच नहीं होएगा। तो बहरहाल तुसी सेम डे भी करवा सकते हो, लेकिन तुसी नहीं कीता, हुण वेट करो। इसी च मेरा लगना के 5-4 वीक लग जाएंगे। कॉल दा शुक्रिया। वेखदे अगले कॉलर कौन ने। जी हेलो, मुझे ये पूछना था कि मैं 18 ईयर ओल्ड हूँ और थोड़े से साल पहले मेरी और मेरी फैमिली को डिस्कशन ही नहीं मिली थी, और अब मैं ये जानना चाहती कि अब जब हम नफरत के लिए अप्लाई करेंगे तो क्या मुझे सेपरेट अप्लाई करना पड़ेगा, और मैं ये जानना चाहती थी कि हमें लाइफ रिन्यू के भी करना जरूरी है। ठीक जी, आपकी कॉल का शुक्रिया। पहली बात यह कि अगर आपको डिस्कशनली मिली थी 3 साल की, तो इसका मतलब है इसके बाद और 3 साल का आपको अप्लाई करना पड़ेगा। तो जब 6 साल पूरे कर लें तो फिर इंडेफिनिट स्टे के लिए अप्लाई करेंगे, तो आपको लाइफ इन यूके टेस्ट या इंग्लिश टेस्ट पास करने की जरूरत नहीं है, उसके बगैर ही इंडेफिनिट स्टे के लिए अप्लाई कर सकती है। कॉल का शुक्रिया। देखते हैं साढ़े अगले कॉलर कौन ने। जी हेलो। हेलो जी। हेलो जी, सत श्रीकाल। ਭਾਜੀ ਮੈਂ ਨਾ ਤੁਹਾਨੂੰ ਪੁੱਛਣਾ ਸੀਗਾ, ਮੇਰੇ ਹਸਬੈਂਡ ਇੱਥੇ ਆਏ ਆ, ਉਹਨਾਂ ਨੇ ਆਉਣਾ ਆ, ਤਾਂ ਮੈਂ ਹੁਣੇ ਤੁਹਾਡਾ ਪ੍ਰੋਗਰਾਮ ਸੁਣਦੀ ਪਈ ਸੀ। ਤਾਂ ਜਿੱਦਾਂ ਉਹਨਾਂ ਕੋਲ ਨੈਸ਼ਨੈਲਿਟੀ ਹੈ ਯੂਰਪ ਦੀ, ਇੱਥੇ ਇਟਲੀ ਦੀ, ਤਾਂ ਮੇਰੇ ਬੱਚਿਆਂ ਕੋਲ ਵੀ ਦੋਨਾਂ ਕੋਲ ਹੈਗੀ ਆ, ਤਾਂ ਮੇਰੇ ਕੋਲ ਹੈ ਨਹੀਂ ਉਹ। ਠੀਕ ਆ, ਤਾਂ ਮੈਨੂੰ ਇੱਦਾਂ ਵੀਜ਼ਾ ਲੈਣਾ ਪਏਗਾ? ਜੀ ਹਾਂ, ਤੁਸੀਂ ਨੂੰ ਇਸ ਵੇਲੇ ਤੇ ਕਾਨੂੰਨ ਇਹ ਹੈ ਕਿ ਅਗਰ ਤੇ ਕੋਈ ਬੰਦਾ ਯੂਰੋਪੀਅਨ ਸਿਟੀਜ਼ਨ ਨਾਲ ਵਿਆਹ ਨਹੀਂ ਵੇਚਦੇ ਜਿਸ ਤਰ੍ਹਾਂ ਤੁਸੀਂ ਆਉਣਾ ਚਾਹੋ, ਤੇ ਤੁਹਾਨੂੰ ਵੀਜ਼ਾ ਲੈ ਕੇ ਯੂਕੇ ਆਉਣਾ ਪਏਗਾ। ਇਸ ਵੇਲੇ ਤੇ ਕਾਨੂੰਨ ਹੈ, ਲੇਕਿਨ ਯੂਰੋਪੀਅਨ ਕੋਰਟ ਫਰਾਈਡੇ ਕੀ ਯਾਨੀ ਉਹਨੇ ਕੱਲ ਇੱਕ ਫੈਸਲਾ ਕੀਤਾ ਜਿਸ ਵਿੱਚ ਉਹਨੇ ਕਿਹਾ ਕਿ ਜਿਹੜੇ ਯੂਰੋਪੀਅਨ ਸਿਟੀਜ਼ਨ ਨੇ ਜਿਹੜੇ ਡਿਪੈਂਡੈਂਟ ਹੋਣਗੇ ਉਹਨਾਂ ਨੂੰ ਵੀਜ਼ੇ ਦੀ ਲੋੜ ਨਹੀਂ ਪਏਗੀ। ਹੁਣ ਉਹ ਚੁੱਕੇ ਡਿਸੀਜਨ ਜਿਹੜਾ ਆਇਆ, ਜਿਹੜਾ ਫੈਸਲਾ ਕੋਰਟ ਨੇ ਆਇਆ, ਇਹ ਫਰਾਈਡੇ ਕੀ ਆਇਆ ਯਾਨੀ ਕੱਲ ਆਇਆ, ਇਸ ਵਿੱਚ ਹੁਣ ਕੁਝ ਦਿਨ ਲੱਗ ਜਾਣਗੇ। ਮੇਰਾ ਹੈ 2-4 ਵੀਕ ਤੱਕ ਗੌਰਮੈਂਟ ਕੋਈ ਕਾਨੂੰਨ ਬਣਾਏਗੀ ਕਿ ਕਾਨੂੰਨ ਬਣਾਉਣ, ਲੇਕਿਨ ਅੱਜ ਕੱਲ੍ਹ ਅਗਰ ਅਪਲਾਈ ਕਰੋਗੇ ਤੁਹਾਨੂੰ ਵੀਜ਼ੇ ਦੀ ਲੋੜ ਪਏਗੀ। ਕੱਲ੍ਹ ਦਾ ਸ਼ੁਕਰੀਆ। ਵੇਖਦੇ ਅਗਲੇ ਕਾਲਰ ਕੌਣ ਨੇ। ਜੀ ਹੈਲੋ। ਹੈਲੋ ਜੀ, ਪਹਿਲਾ ਡਿਸੀਜਨ ਤੇ ਆਇਆ ਸੀ ਕਿ ਜਿਹਨਾਂ ਲੋਕਾਂ ਨੂੰ 2.5 ਸਾਲ ਦਾ ਸਟੇ ਮਿਲਣਾ ਸੀ ਜਾਂ 3 ਸਾਲ ਦਾ ਸਟੇ ਮਿਲਣਾ ਸੀ, ਇਸ ਨੂੰ ਕੋਰਟ ਆਫ ਅਪੀਲ ਚੈਲੰਜ ਕੀਤਾ ਗਿਆ ਸੀ। ਉੱਥੋਂ ਕੋਰਟ ਆਫ ਅਪੀਲ ਕਿਹਾ ਜਾਂ 2.5 ਸਾਲ ਦਾ ਸਟੇ ਜਾਂ 3 ਸਾਲ ਦਾ ਸਟੇ ਲੱਭ ਰਿਹਾ, ਇਹ ਇਲੀਗਲ ਹੈ, ਤਾਂ ਬੱਚੇ ਨੂੰ ਪੂਰਾ ਸਟੇ ਲੱਭਣਾ ਚਾਹੀਦਾ। ਇਹ ਹੁਣ ਹੋਮ ਆਫਿਸ ਅੱਜ ਕੱਲ੍ਹ ਇਸ ਤੇ ਕੋਈ ਕਾਨੂੰਨ ਬਣਾ ਰਹੇ ਕਿ ਇਸ ਨੂੰ ਕਿਸ ਤਰ੍ਹਾਂ ਇੰਪਲੀਮੈਂਟ ਕਰੀਏ। ਦੂਸਰਾ ਗੱਲ ਇਹ ਕਿ ਪਹਿਲੇ ਇਹ ਸੀ ਕਿ ਜਦੋਂ 2012 ਤੋਂ ਬਾਅਦ ਜਿਹਨਾਂ ਨੂੰ 7 ਸਾਲ ਨਹੀਂ ਬੇਸ ਤੇ ਸਟੇ ਮਿਲਣਾ ਸੀ, ਤਾਂ ਉਹਨਾਂ ਨੂੰ ਹੋਮ ਆਫਿਸ ਨੇ ਬੈਨੀਫਿਟ ਬੰਦ ਕਰਨੇ ਸ਼ੁਰੂ ਕਰ ਦਿੱਤੇ। ਇਸ ਨੂੰ ਕੋਰਟ ਹੀ ਲੈ ਜਾਣੇ ਸਿਆਂ ਤਾਂ ਤਦੋਂ ਹੋਮ ਆਫਿਸ ਦੱਸਿਆ ਕਿ ਜੀ ਸਾਨੂੰ ਇੱਕ ਫਾਰਮ ਕੰਪਲੀਟ ਕਰਕੇ ਭੇਜਣ, ਤਾਂ ਅਸੀਂ ਬੈਨੀਫਿਟਸ ਦੀ ਪਰਮਿਸ਼ਨ ਦੇ ਦੇਵਾਂਗੇ। ਲੇਕਿਨ ਕੋਈ 2 ਵੀਕ ਪਹਿਲੇ ਇੱਕ ਹੋਰ ਫੈਸਲਾ ਆ ਗਿਆ, ਉਸ ਵਿੱਚ ਕੋਰਟ ਡਿਕਲੇਅਰ ਕੀਤਾ ਕਿ ਟੋਟਲ ਇਲੀਗਲ ਹੈ, ਹੋਮ ਆਫਿਸ ਕਿਸੇ ਨੂੰ ਬੈਨੀਫਿਟ ਤੋਂ ਸਟਾਪ ਨਹੀਂ ਕਰ ਸਕਣ ਉਹਨੇ ਲੋਕਾਂ ਨੂੰ ਜਿਹਨਾਂ ਨੂੰ 7 ਸਾਲ ਤੇ ਸਟੇ ਮਿਲਿਆ। ਤਾਂ ਇਸਦਾ ਮਤਲਬ ਹੈ ਕਿ ਤੁਹਾਨੂੰ ਹੁਣ ਪਰਮਿਸ਼ਨ ਮਿਲ ਜਾਊਗੀ। ਤੁਸੀਂ ਵੈਸੇ ਅਗਰ ਹੋਮ ਆਫਿਸ ਨੂੰ ਚਿੱਠੀ ਡਾਲ ਦਿਓ ਕਿ ਜੀ ਕੋਰਟ ਆਫ ਡਿਸੀਜਨ ਜਿਹੜਾ ਫੈਸਲਾ ਆਇਆ ਉਸ ਨੂੰ ਵੇਖਦੇ ਹੋਏ ਸਾਨੂੰ ਬੈਨੀਫਿਟ ਦੀ ਪਰਮਿਸ਼ਨ ਦੇ ਜਾਓ, ਉਹ ਤੁਹਾਨੂੰ ਪਰਮਿਸ਼ਨ ਦੇ ਦੇਣਗੇ। ਕੱਲ੍ਹ ਦਾ ਸ਼ੁਕਰੀਆ। ਵੇਖਦੇ ਅਗਲੇ ਕਾਲਰ ਕੌਣ ਨੇ। ਜੀ
ਹੈਲੋ ਮਲਿਕ ਸਰ ਜੀ, ਮੈਂ ਪੁੱਛਣਾ ਸੀ, ਅਸੀਂ 7 ਸਾਲ ਦਾ ਬੱਚੇ ਦੇ ਬੇਸ ਤੇ ਲਾਇਆ ਸੀਗਾ ਫਰਵਰੀ ਦੇ ਵਿੱਚ, ਉਸ ਵਾਰ ਰਿਫਿਊਜ਼ ਹੋ ਗਿਆ ਸੀ, ਫਿਰ ਦੁਬਾਰਾ ਲਾਇਆ ਸੀ, ਉਹਨਾਂ ਨੇ ਕੁਛ ਪੇਪਰ ਮੰਗੇ ਸੀ, ਫਿਰ ਤੁਹਾਨੂੰ ਸਾਈਨ ਆਊਟ ਲਾਤਾ, 3 ਮਹੀਨੇ ਹੋਏ ਸਾਨੂੰ ਹਸਬੈਂਡ ਵਾਈਫ ਨੂੰ ਸਾਈਨ ਆਊਟ ਜਾਂਦੇ, ਅਸੀਂ ਹੁਣ ਕੱਲ ਪਰਸੋਂ ਗਏ ਤਾਂ ਉਹਨਾਂ ਨੇ 6 ਮਹੀਨੇ ਅੱਗੇ ਡੇਟ ਦਿੱਤੀ, ਉਹ ਕਿਉਂ ਦਿੱਤੀ ਸਾਨੂੰ? जी तुसी ये करो कि साइन ना ते तुसी जाने रहे हो, जदो अगर उन्होंने 6 महीने बाद बुलाया तुसी 6 महीने बाद जाओ, साइन करने ना छोड़ो। पता नहीं क्यों दे पिए जुड़ने, पहला अग्रीमेंट जा रहे थे। जी हाँ, तो तदु तक में है कि ताड़ा फैसला हो जाओगा, अगर तुसने एप्लीकेशन की है 7 साल नहीं उसी फी भी पे की है तो ताड़ा 2-3 महीने फैसला हो जाना चाहिए। कुछ और भी पेपर मंगे थे, जिदा बच्चे का डेट ऑफ बर्थ सर्टिफिकेट है, बिल्कुल चंगी गल की, फैसला होना है, जल... छे महीने हो जाएगा, 6 महीने अंदर अंदर हो जाएगा, इसे वजह ना साइन नहीं डेट अगे कर दी, जी हाँ तुहानू मिल जाएगा, 6 महीने बाद जी हाँ तुहानू मिल जाएगा, कल का शुक्रिया व्यक्ति सा। अगले कालर कौन ने जी? हेलो हेलो जी, हेलो जी जी, हेलो हेलो जी जी, तुसी गल करो जी टेलीफोन ते। हेलो मलिक सर, मैं तुहानू पुछना सीगा, जिदा मेनू 2.5 साल दा वीजा मिलिया सी बच्चां दे बेस ते मेरे, ठीक है ठीक है, तुसी बच्चां दे बेस ते, हां जी ठीक है, तुसी टेलीफोन ते गल करो, ते जिदा मेरी वाइफ ब्रिटिश है ते मेनू तुहानू मैं पुछना सी, तुसी इंडेफिनिटली कहंदे सीगे जिदा ओ मैं अप्लाई कर सकदा जां ओ इच मेरे इच वी आउंदा रूल है कि जिहड़ा मेनू वीजा मिलिया वा? नहीं नहीं, तुसी नहीं अप्लाई कर सकते हो, वो सिर्फ उन्हें लोगों ने अप्लाई किया है कि जो इतने आ गए जिन्होंने बच्चे की स्टे नहीं लिया या वाइफ नु स्टे नहीं लिया, उन्हें की बच्चे नु जिन्होंने इतने 2.5 साल स्टे दे रहे वो इलीगल करार पाया है कि उन्हें इंडेफिनिट मिल जाए उन्हें बच्चे नु, लेकिन तुसे नहीं, वाइफ चूंकि ब्रिटिश है, ताड़ा बच्चा भी ब्रिटिश है, तुसें 2.5 साल मिलेगा, तुसे इसे ते अगे जा सकते हो, लेकिन इस एक थोड़ी जी होर गल है कि वो अगर 2.5 साल तुहानू स्टे 4 दफा अप्लाई करना पेगा, जब 10 साल पूरे करोगे फिर इंडेफिनिट स्टे मिलेगा, लेकिन अगर तुस या तुसे नहीं वाइफ 18,600 तो ज्यादा कमा रहे हो फिर तुस न्यू एप्लीकेशन पा सकते हो कि जी मैनू मैरिज नहीं बेस से स्टे दिता जाए, अगर मैरिज नहीं बेस से तुहानू स्टे मिल जाना है फिर तुसी 5 साल के बाद इंडेफिनिट स्टे अप्लाई कर सकोगे। कल का शुक्रिया व्यक्ति, अगले कालर कौन ने जी? हेलो जी, हेलो हेलो जी, हाँ जी जी, क्या पता करना है जी? हाँ जी, मैं पूछना सी जिदा इंडिया तो किसी नु मतलब के आना इथे पक्के तौर ते, मेनू किसी ने दसा जी की उठो जे 2 लाख पाउंड होवे ता ओ इथे सिटीजनशिप मिल सकदी है? जी हाँ, इस तरह ना कानून सिटीजनशिप तो नहीं ले सकता, अगर किसी बंदे को 2 लाख पाउंड उथे है तो नाल उस अंग्रेजी ने एक टेस्ट भी पास किया, यानी उस बेसिक इंग्लिश आनी है, वो बंदा इथे आके 2 लाख पाउंड अपने नाल लिया के इथे कोई भी कारोबार कर सकता है, सेल्फ एम्प्लॉयमेंट कर सकता है, उसनु इथे बिजनेस वीजा मिलेगा, ए वीजा शुरू ने विच 3 साल मिलेगा, उस तो बाद 2 साल होर एक्सटेंशन होगी, तो जो 5 साल पूरे होंगे फिर इंडेफिनिट स्टे मिलेगा और 6 साल पूरे होंगे फिर ब्रिटिश नेशनलिटी मिलेगी, 2 लाख पाउंड इंग्लिश टेस्ट पास हो तो इंडिया तो वीजा मिल सकना है। कल का शुक्रिया वेखते हैं साढ़े अगले कालर कौन ने जी? हेलो जी, हेलो सत्या जी, सत्या जी, आप पता करना छुट्टी दफ्तर खुला है नहीं खुला जी? क्या पता करना है दफ्तर छुट्टी खुला है जा? नहीं, आम तौर पर जो क्रिसमस जो छुट्टियां उन्हें बंद रहेगा, क्रिसमस डे, बॉक्सिंग डे, तो उस तो बाद सैटरडे तो संडे, सैना ते जाना नहीं छोड़ना चाहिए, क्योंकि वैसे अगर कोई बंदा इथे लीगल तरीके नाल रह रहा है तो उसनु कोई प्रॉब्लम नहीं है, वो सैना ते जाए तो कोई प्रॉब्लम नहीं, लेकिन अगर छोड़ जाओ तो फिर इमीग्रेशन वाले तुहानू लभना शुरू कर देने, ते लिहाजा मेरी एडवाइस है तुसी सैना ते हमेशा जाने रहो। इसे दे नाल वेला हो गया, छोटी जी ब्रेक, ना तुसी टीवी वेखते रहो, ब्रेक दे उस पर तुहानू फिर मिलांगे। वेलकम बैक टू द शो, असी कल दा सिलसिला उत्थों शुरू करदे आं जिथों कमर्शियल ब्रेक तो पहले खत्म होया सी, वेखते आं साडे नेक्स्ट कालर कौन ने जी? हेलो जी,
हेलो जी तुसी गल करो जी। हेलो अस्सलाम वालेकुम। जी वालेकुम सलाम जी। मैंने मलिक जी सिस्टर के साथ बात करनी है जी। बात करें जी। मैंने वो मेरी सिस्टर थी वो इधर आई थी पाकिस्तान से ना। अच्छा। 2002 में। अच्छा। तो वो एक साल रही थी, उसने असाइलम अप्लाई किया था तो उसको सारा कुछ मिल गया था, घर भी मिल गया था, पैसे भी लग गए थे, सभी कुछ हो गया था। तो वो फिर खुद ही चले गई थी पाकिस्तान ना। ठीक। तो अभी उसके बच्चे उस वक्त छोटे थे। अभी मैं अपने बेटे की शादी उस लड़की के साथ, उसकी लड़की के साथ करना चाहती हूँ, क्या उसके लिए वीजा मिल जाएगा? किसको, माँ को के लड़की को? लड़की को, जो मैं अपने बेटे के साथ शादी करूंगी उसकी। जी हाँ, लड़की को तो कोई प्रॉब्लम नहीं होगी, चूंकि वो आपके बेटे का राइट देखेंगे। आपके बेटे को चूंकि ब्रिटिश नेशनल है, वो अगर अपनी बीवी को लाना चाहे तो इसके राइट को देखते हुए उसको वहां से वीजा मिल जाएगा। सिर्फ उसमें शर्त यह है कि बेटे ने एक अंग्रेजी टेस्ट पास किया हो और आपके बेटे की इनकम 18,600 पाउंड सालाना से ज्यादा हो, उसको वीजा मिल जाएगा। काल का शुक्रिया, देखते हैं साढ़े अगले कॉलर कौन ने। जी जी हेलो जी मलिक साहब जी। सर मैं पता ही करना सी कि अगर पाकिस्तान जाके शादी करके आया सी पहले थे जॉब आके 6 महीने, तो मेरी जरा एक जॉब तो पुरानी सी थी, जो नवी जॉब कुछ 6 महीने हो गए मैंने की, तो क्या 6 महीने पूरे हो जाने या 1-2 महीने उतने हो के फिर दोबारा मैं अप्लाई करना चाहना फिर शादी वीजा? उतो किस तरह ना वीजा मिले है? नहीं उत्थे जाके हुन अप्लाई करना, पाकिस्तान जो जाके वाइफ वास्ते अप्लाई करना। मैं एक जॉब मेरी पुरानी सी, एक हुन मैं नवी स्टार्ट कीती है, ते ये जो नवी जॉब है 6 महीने हो गए मैंने कीती हूँ, 18,600 पूरा करने वास्ते मैं की, ते 6 महीने हो ही जाने या 1-2 महीने ऊपर करिए फिर मैं जहाँ पेपर ते फिर अप्लाई करा बेटर देसी, क्या एडवाइस दे? जदू जी तुहानू नई जॉब शुरू कीते 6 महीने पूरे हो जान ना, ते तुहाडी अगर इनकम मंथली 1550 पाउंड तो ज्यादा है ते फिर जदू ए 6 महीने पूरे हो जान फिर जाके एप्लीकेशन करो ते फिर उन्होंने वीजा मिल जाऊगा। ते दूसरी गल उन्हें उतो इंग्लिश टेस्ट पास करना उन्हें ना जरूरी है। कल का शुक्रिया, देखते हैं अगले कॉलर कौन ने। जी हेलो जी। हेलो जी तुसी गल करो जी। जी हेलो जी जी मैं थोड़े को पूछना सीगा जी कि मैं 2004 विच अपने बच्चे नाल हसबैंड नाल इत्थे इंडिया तो इत्थे आए सीगे। ठीक है। असीं 9 जुलाई 2012 तो पहलो असीं FLRO फॉर्म फिल करके जो अपना केस लगाया सी, लेकिन वो 1.5 साल बाद सानू वो रिफ्यूज कर दिता गया। उस तो बाद विच जो रिकंसिडरेशन जो सारा कुछ जुडिशियल व्यू सारा कुछ वो सानू आई है लैटर, लेकिन सानू राइट ऑफ अपील मिल गया। उस तो बाद तुसीं फर्स्ट ईयर ट्रिब्यूनल ते गया ते कोर्ट ने साडे हक विच फैसला किया और होम ऑफिस ने केस विदड्रॉ कर लिया सी, लेकिन आफ्टर 5 डेज उन्होंने फिर अपर ट्रिब्यूनल विच केस कर दिता ते असीं उहदी हियरिंग साडी हो चुकी है ते उन्होंने सानू ये जो है लैटर भेजी है होम ऑफिस सॉरी अपर ट्रिब्यूनल ने कि जो भी उन्होंने फर्स्ट ईयर ट्रिब्यूनल ने फैसला किया है साडे हक विच उन्होंने सारे वो पेपर सारे डॉक्यूमेंट्स देख के किया है और सानू जो भी हो जो भी हाँ ना जो भी जवाब दे रहे हैं होम ऑफिस सानू जो है सानू दसे और साडा जिन्ना टाइम वेस्ट होया वो सारा देखन और साडे बच्चों हजे तक कोई उन्हां नू पता नहीं है कि इन्हां दा की स्टेटस है। इत्थे मेरा एक बच्चा जो है वो हुण इत्थे 13 साल का है ते एक 8 साल का एक 7 साल का है ते ये सारा कुछ लिखे हुए सानू 5 मंथ हो गया है सानू हजे होम ऑफिस तो कोई लैटर नहीं आई हैगी ते मैनू ये दसो कि इस तो अगे वो की कर सकते हैं जां सानू किन्ना टाइम होर वेट करनी चाहिए। और एक गल होर है कि जेहड़े नवा कह रहे थे कि कोई हाई कोर्ट विच कोई केस बारे चल रही है गल कि जेहड़े 2.5 साल की या 3 साल की देन बारे कोई चल रहा है कि बच्चों का प्रॉब्लम होंगी है यूनिवर्सिटी जाने जां कुछ भी जो कुछ भी कोई केस का सी मैनू दसो कि उहदा फैसला हो चुका है जां किन्ने साल की देन वाली जां की गल है मैनू सारा दसना प्लीज। जी ताडे कल दा शुक्रिया। पहली गल है कि ताडा फैसला फर्स्ट ट्रैवल टू ताडे हक च हो गया सी, तुसी होम ऑफिस नूं अगर 5 महीने हो गए एक होर चिट्ठी पा दिओ कि जी मैं इस केस नूं अगर मेरा फैसला नहीं होया 2 या 3 वीक मैं इसनूं दोबारा हाई कोर्ट लै जांदी आ, ते इको केस इको तुसी चिट्ठी पा दिओ ते मैं हुण ताडा जल्दी फैसला हो जाऊगा। दूसरी गल जिहड़ा केस चल रहा सी उसका फैसला आ गया है, वह हाई कोर्ट तो एक वड्डी कोर्ट है कोर्ट ऑफ अपील, उथों डिसीजन आ गया है कि जिन्ने बच्चे नूं इत्थे 7 साल पूरे हो जाण उन्ने नूं 2.5 साल या 3 साल ना स्टे ना दिओ बल्कि उन्होंने परमानेंट सैटलमेंट दिओ। ये फैसला आ गया हूँ होम ऑफिस अजकल सोच रहे हैं कि किस तरह कानून बना के उन्होंने स्टे दिया जाए, तो तुम होम ऑफिस एक नोटिस भेज दियो। कल का शुक्रिया, देखते हैं अगले कॉलर कौन ने। जी अस्सलाम वालेकुम भाई। जी वालेकुम सलाम।
ਅਗਰ ਮੈਂ ਨਾ ਡਿਵੋਰਸ ਹੋਇਆ ਮੇਰਾ ਇੰਡੀਆ ਤੋਂ ਵੀ ਤੇ ਇੱਥੇ ਵੀ ਇੱਥੇ ਜਿਹਦੇ ਨਾਲ ਵਿਆਹ ਕੀਤਾ ਉਹਦਾ ਵੀ ਡਿਵੋਰਸ ਹੋਇਆ ਸੀ ਉਹ ਮੋਸਟ ਗਏ ਮੈਂ ਇੱਥੇ ਸਾਨੂੰ ਰਜਿਸਟਰਡ ਬ੍ਰਿਜ ਨਾ ਮੈਰਿਜ ਕਰ ਲਿੱਤੀ ਅਸੀਂ ਤੇ ਉਹ ਹੋਮ ਆਫਿਸ ਸਾਡੇ ਪੇਪਰ ਡਾਕੂਮੈਂਟ ਜਮ੍ਹਾਂ ਹੋ ਗਏ ਨੇ ਉਹ ਕਿੰਨਾ ਕੁ ਟਾਈਮ ਲੱਗੇਗਾ ਸਾਨੂੰ ਪੇਪਰ ਵਾਪਸ ਆਉਣ ਨੂੰ ਜੀ ਤੁਹਾਡੀ ਗੱਲ ਦਾ ਸ਼ੁਕਰੀਆ ਜਦੋਂ ਤੁਸੀਂ ਨੇ ਪੇਪਰ ਜਮ੍ਹਾਂ ਹੋ ਜਾਣ ਤੇ ਤੁਸੀਂ ਫੋਰਮ ਆਫਿਸ ਜਿਹੜੀ ਫੀ ਉਹ ਪੇ ਕਰਦੇ ਹੋ ਫਿਰ ਪਹਿਲੀ ਗੱਲ ਤੇ ਤੁਹਾਨੂੰ ਹਫ਼ਤੇ ਨੇ ਅੰਦਰ ਅੰਦਰ ਐਕਨੋਲਜਮੈਂਟ ਆ ਜਾਣੀ ਹੈ ਕਿ ਤੁਹਾਡਾ ਕੇਸ ਉਹਨਾਂ ਨੂੰ ਮਿਲ ਗਿਆ ਦੂਸਰਾ ਫਿਰ ਇਹਨਾਂ ਕਿ ਦੋ ਤਿੰਨ ਵੀਕ ਤੁਹਾਨੂੰ ਇੱਕ ਚਿੱਠੀ ਆ ਜਾਊਗੀ ਕਿ ਤੁਸੀਂ ਜਾ ਕੇ ਫਿੰਗਰਪ੍ਰਿੰਟਸ ਦੇ ਦਿਓ ਕਿਸੇ ਵੀ ਡਾਕਖਾਨੇ ਦੇ ਵਿੱਚ ਉਸ ਤੋਂ ਬਾਅਦ ਤੁਸੀਂ ਇੱਕ ਕਿਊ ਵਿੱਚ ਆ ਜਾਂਦੇ ਹੋ ਆਮ ਤੌਰ ਪਰ 3 ਮਹੀਨੇ ਲੱਗ ਜਾਂਦੇ ਨੇ ਤੁਹਾਡੇ ਕੇਸ ਦਾ ਫੈਸਲਾ ਹੋਣੇ ਤੇ 3-1 ਮਹੀਨੇ ਤੁਹਾਡੇ ਕੇਸ ਦਾ ਫੈਸਲਾ ਹੋ ਜਾਣਾ ਲੇਕਿਨ 3 ਮਹੀਨੇ ਤੋਂ ਮੁਰਾਦ ਹੈ ਕਿ ਇਸ ਤੋਂ ਵੀਕ ਜਾਂ 2 ਵੀਕ ਘੱਟ ਜਾਂ ਜ਼ਿਆਦਾ ਵੀ ਹੋ ਸਕਣੇ ਲੇਕਿਨ ਆਮ ਤੌਰ ਪਰ ਜਿਹੜਾ ਉੱਥੇ 3 ਮਹੀਨੇ ਨਾਲ ਕਿਊ ਹੈ ਤੁਹਾਡੀ ਕਾਲ ਦਾ ਸ਼ੁਕਰੀਆ ਵੇਖਦੇ ਅਗਲੇ ਕਾਲਰ ਕੌਣ ਨੇ ਜੀ ਹੈਲੋ ਜੀ ਹਾਂਜੀ ਸਰ ਮੈਂ ਨਾ ਟੂਰਨ ਆਇਆ ਸੀ ਤੇ ਮੇਰੀ ਸ਼ਾਦੀ ਹੋ ਗਈ ਇੱਥੇ ਬਾਅਦ ਵਿੱਚ ਮੈਂ ਵੀਜ਼ਾ ਅਪਲਾਈ ਕੀਤਾ ਤੇ ਮੇਰਾ ਫਾਈਲ ਵਾਪਸ ਆ ਗਈ ਸੀ ਪੈਸੇ ਨਹੀਂ ਨਿਕਲੇ ਤੇ ਮੈਂ ਓਵਰਸਟੇਅਰ ਹੋ ਗਿਆ ਸੀ ਤੇ ਕੇਸ ਉਹਨਾਂ ਨੇ ਮੇਰਾ ਰਿਫਿਊਜ਼ ਕਰਤਾ ਕਿਉਂਕਿ ਸੈਲਰੀ ਨਹੀਂ ਸੀ ਹੈਗੀ ਇੰਨੀ 18,600 ਤੇ ਉਸ ਤੋਂ ਬਾਅਦ ਮੇਰਾ ਬੇਬੀ ਹੋਇਆ ਹੁਣ ਤੇ ਮੈਂ ਫਾਈਲ ਭੇਜੀ ਇੱਕ ਵੀਕ ਪਹਿਲਾਂ ਫਾਈਲ ਭੇਜੀ ਆ ਫਿਲਹਾਲ ਐਸ ਪੀ ਜੋ ਕੇਸ ਹੈਗਾ ਬੱਚੇ ਦੇ ਬੇਸ ਤੇ ਉਹਦੇ ਵਿੱਚ ਮੈਂ ਪੁੱਛਣਾ ਸੀ ਜੇਕਰ ਮੇਰੀ ਵਾਈਫ ਹੁਣ ਬੈਨੀਫਿਟ ਲੈਂਦੀ ਹੈ ਤਾਂ ਕੋਈ ਪ੍ਰੋਬਲਮ ਨਹੀਂ ਹੋਏਗੀ ਉਹਦੇ ਵਿੱਚ ਕਿਉਂਕਿ ਮੈਂ ਕੰਮ ਨਹੀਂ ਕਰ ਰਿਹਾ ਤੇ ਮੇਰੀ ਵਾਈਫ ਹਲੇ ਪਾਰਟ ਟਾਈਮ ਜੋਬ ਕਰ ਰਹੀ ਹੈ ਜੀ ਤੁਹਾਡੀ ਗੱਲ ਦਾ ਸ਼ੁਕਰੀਆ ਇਸ ਦੇ ਵਿੱਚ ਵੀ ਤੁਹਾਡੇ ਬਹੁਤ ਘੱਟ ਚਾਂਸਿਸ ਨੇ ਕਿਉਂਕਿ ਜਿਹੜੇ ਬੰਦੇ ਬੱਚੇ ਨਹੀਂ ਬੇਸ ਤੇ ਅਪਲਾਈ ਕਰਦੇ ਨੇ ਉਹਨੇ ਤੂੰ ਉਹਨੇ ਵਾਸਤੇ ਵੀ ਇਹ ਸ਼ਰਤ ਹੈ ਕਿ ਉਹ ਆਪਣੇ ਆਪ ਨੂੰ ਮੇਨਟੇਨ ਤੇ ਅਕੋਮੋਡੇਟ ਕਰ ਸਕਦੇ ਹੋ ਕਿਉਂਕਿ ਅਗਰ ਤੁਹਾਡੀ ਵਾਈਫ ਬੈਨੀਫਿਟਸ ਤੇ ਹੈ ਤੁਹਾਨੂੰ ਵੀ ਕੰਮ ਦੀ ਪਰਮਿਸ਼ਨ ਨਹੀਂ ਲਿਆ ਉਸ ਦੇ ਵਿੱਚ ਤੁਹਾਡਾ ਸਟੇ ਮਿਲਣ ਨੇ ਬਹੁਤ ਹੀ ਘੱਟ ਚਾਂਸਿਸ ਨੇ ਕੱਲ ਦਾ ਸ਼ੁਕਰੀਆ ਵੇਖਦੇ ਅਗਲੇ ਕਾਲਰ ਕੌਣ ਨੇ ਜੀ ਸਲਾਮ ਜੀ ਵਾਲੇਕੁਮ ਸਲਾਮ ਮੋਹਿਤ ਸਾਹਿਬ ਮੈਂ ਇੱਕ ਸਵਾਲ ਪੁੱਛਣਾ ਤਾ ਕਿ ਮੈਂ ਆਪਣੀ ਕਜ਼ਨ ਕੋ ਸਪਾਂਸਰ ਕੀਤਾ ਥਾ 4-5 ਮਹੀਨੇ ਪਹਿਲੇ ਤੋ ਵੀਜ਼ੇ ਵੀਜ਼ੇ ਕੇ ਲਈ ਉਹਨਾਂ ਨੇ ਰਿਜੈਕਟ ਕਰ ਦਿਆ ਥਾ ਵੈਸੇ ਉਹ ਪਹਿਲੇ ਇੱਕ ਦਫ਼ਾ ਇਧਰ ਸੇ ਹੋ ਕੇ ਵਾਪਸ ਜਾ ਚੁੱਕੀ ਹੈ 2-3 ਮਹੀਨੇ ਰਹੀ ਥੀ ਤੋ ਅਬ ਮੈਂ ਦੁਬਾਰਾ ਉਸਕੇ ਲਈ ਅਪਲਾਈ ਕਰਨਾ ਚਾਹ ਰਿਹਾ ਹਾਂ ਲੇਕਿਨ ਮੈਂ ਸੋਚ ਰਿਹਾ ਹਾਂ ਕਿ ਅਬ ਮੈਂ ਫਿਰ ਵਹੀ ਉਹ ਸਾਰੀ ਪ੍ਰੋਬਲਮ ਵਹੀ ਉਹ ਕੁਸਚਨ ਉਠਾ ਦੇ ਕਿ ਦਿਸ ਐਂਡ ਦੈਟ तो हम कोई अपील कर सकते हैं उसके बारे में लास्ट टाइम उन्होंने हमें अपील का राइटिंग दिया था तो आप प्लीज इस बारे में बताएं अगर आप फिर वो रिजेक्ट करें तो हम उसे आगे कैसे जी आपकी कॉल का शुक्रिया अगर तो उन्होंने एप्लीकेशन रिफ्यूज कर दी थी उसके सामने यही ऑप्शन था क्योंकि अपील का राइट आप दे नहीं रहे तो उसको आप आगे हाई कोर्ट में ले जा सकते थे जुडिशियल रिव्यू में तो अब भी यही है कि अगर आपकी एप्लीकेशन रिफ्यूज हो जाए अगर तो कोई ह्यूमन राइट्स इन्वॉल्व हो फिर तो अपील कर सकते हैं जो कि आमतौर पर कजन के ऊपर अप्लाई नहीं करते हैं तो अगर किसी वजह से ना कर दें तो उसको आगे हाईकोर्ट में चैलेंज कर सकते थे अगर पुराना केस रिफ्यूज हुए 3 महीने से ज्यादा नहीं हुए तो उसको भी आप हाईकोर्ट में चैलेंज कर सकते हैं क्योंकि जब इमिग्रेशन वाले से ना कर दें तो आपके पास 90 डेज होते हैं 90 डेज के अंदर आपको इसको हाई कोर्ट में ले जाना पड़ता है तो इसका ये एक एप्लीकेशन अगर 90 डेज से ज्यादा हो गए फिर फ्रेश एप्लीकेशन करें अगर ना हो जाती है तो उसको आगे कोर्ट में ले जाएं कॉल का शुक्रिया वेखते हैं नेक्स्ट कॉलर कौन है जी सलाम अलैकुम जी जी वालेकुम सलाम सलाम अलैकुम जी वालेकुम सलाम मलिक साहब जी जनाब आपका शो को अप्रिशिएट करते हैं बहुत अप टू डेट देते हैं माशाल्लाह बहुत अच्छा आपका तरीकाकार है मेरे दो छोटे छोटे क्वेश्चन एक है कि मेरा एक अजीज पाकिस्तान में रहता है और वह ब्रिटिश है उसके बच्चे भी ब्रिटिश हैं क्या यहाँ वो इंटाइटल हो सकता है किसी बेनिफिट को उसके बेनिफिट ला सकते हैं एक सवाल तो ये है एक सवाल ये है कि अमेरिका की तरह कोई यहाँ एमिनिस्ट्री का कह रहे थे कि ये जी आप जी आपकी कॉल का शुक्रिया अगर कोई पाकिस्तान में या ब्रिटिश नेशनल वो यूके से बेनिफिट्स क्लेम नहीं कर सकता है सिर्फ पेंशन वालों के लिए एक सहूलत है कि अगर कोई पेंशनर हो जाए और उसको पेंशन मिलना शुरू हो जाए तो वो अपनी पेंशन बाहर के किसी मुल्क में लगा सकता है बाकी किसी आदमी को बाहर रहते हुए यहां से उसको बेनिफिट नहीं मिल सकते पहली बात जहां तक एमनेस्टी का ताल्लुक अमेरिका में तो एमनेस्टी निकल आई है कि जो लोग पिछले 5 साल से अमेरिका में रह रहे हैं उन सबको अब वहां पर स्टे मिल जाएगा यहाँ पे 2012 में बात चली थी कि एमनेस्टी को निकाली जाए कोई लिस्टें वगैरह बनाई थी 5,17,000 लोग उसमें आइडेंटिफाई हुए थे लेकिन बाद में फिर वो मास्टर्स ने उस वक्त एमनेस्टी नहीं निकाली चूंकि उसका गवर्नमेंट को कोई फायदा नहीं होना था अब चूंकि 27 मई को इलेक्शन होने वाले चांसेस हैं कि शायद इलेक्शन से पहले कोई ना कोई एमनेस्टी निकलाए तो देखिए क्या होता है अगर कोई एमनेस्टी निकली तो हम इसी प्रोग्राम में आपको बता देंगे कॉल का शुक्रिया व्यक्ति साढ़े अगले कॉलर कौन ने जी जी वालेकुम सलाम ਮਲਕ ਸਾਹਿਬ ਇਹ ਮਸਲਾ ਹੈ ਕਿ ਮੇਰੇ ਕੋਲ ਪਾਸਪੋਰਟ ਹੈਗਾ ਜਿਹੜਾ ਉਹ ਪੁਰਤਗਾਲ ਦਾ ਜੀ ਤੇ ਮੈਂ ਆਪਣੀ ਫੈਮਿਲੀ ਇੱਥੇ ਮੰਗਾਈ 2 ਬੱਚੇ ਆ ਤੇ ਵਾਈਫ ਠੀਕ ਆ
ਤੇ ਮੈਨੂੰ ਪਤਾ ਨਹੀਂ ਸੀ, ਇਹਨਾਂ ਨੂੰ ਪੁੱਛਿਆ ਬੜਾ ਕੁਛ, ਮੇਰਾ ਫਾਦਰ ਸਾਹਿਬ ਅੱਗੇ ਉੱਤਿਆ ਤੇ ਮੈਂ ਉਹਨਾਂ ਨੂੰ ਨਾਲ ਹੀ ਅਪਲਾਈ ਕਰਤਾ, ਉਦੋਂ ਸਪੋਂਸਰ ਇਕੱਠੀ ਕਰਤੀ ਜੀ। ਅੱਛਾ, ਉਹਨਾਂ ਦਾ ਕੇਸ ਉਹਨਾਂ ਰਿਫਿਊਜ ਕਰਤਾ ਸੀ ਤੇ ਬੱਚਿਆਂ ਨੂੰ ਵਾਈਫ ਨੂੰ ਵੀਜ਼ਾ ਦੇ ਦਿੱਤਾ। ਠੀਕ, ਉਹ ਅਪੀਲ ਕੀਤੀ ਆ ਤੇ ਅਪੀਲ ਤੇ ਵੀ ਉਹਨਾਂ ਉਹੋ ਹੀ ਓਬਜੈਕਸ਼ਨ ਲਾਇਆ ਜਿਹੜਾ ਪਹਿਲਾਂ ਸੀ, ਫਿਰ ਉਹਨਾਂ ਰਿਫਿਊਜ਼ ਕਰ ਦਿੱਤਾ ਹੈ। ਅੱਛਾ, ਹੁਣ ਇਹਦਾ ਕੀ ਹੋ ਸਕਦਾ ਜੀ ਹੱਲ? ਜੀ, ਤੁਹਾਡੀ ਕਾਲ ਦਾ ਸ਼ੁਕਰੀਆ। ਤੁਸੀਂ ਜਿਹੜੀ ਅਪੀਲ ਲਾਉਂਦੇ ਹੋ ਉਹ ਇੱਕ ਫਸਟ ਟ੍ਰਿਬਿਊਨਲ ਚ ਅਪੀਲ ਪਹਿਲੇ ਹੁੰਦੀ ਹੈ, ਅਗਰ ਤਾਂ ਫਸਟ ਟ੍ਰਿਬਿਊਨਲ ਟ੍ਰਿਬਿਊਨਲ ਚੋਂ ਤੁਹਾਡਾ ਕੇਸ ਨਾ ਹੋ ਜਾਏ ਤਾਂ ਤੁਸੀਂ ਉਸਨੂੰ ਅਪਰ ਟ੍ਰਿਬਿਊਨਲ ਚ ਵੀ ਲੈ ਜਾ ਸਕਦੇ ਹੋ, ਤਾਂ ਕਿਸੇ ਚੰਗੇ ਵਕੀਲ ਨੂੰ ਮਿਲ ਕੇ ਉਸਨੂੰ ਪੇਪਰ ਦੱਸ ਕੇ ਉਹਨਾਂ ਤੋਂ ਐਡਵਾਈਸ ਲੈ ਲਿਓ ਕਿ ਉਸਨੂੰ ਤੁਸੀਂ ਅਪਰ ਟ੍ਰਿਬਿਊਨਲ ਚ ਲੈ ਜਾ ਸਕਦੇ ਹੋ ਜਾਂ ਨਹੀਂ ਲੈ ਜਾ ਸਕਦੇ ਹੋ। ਤੁਹਾਡੀ ਕਾਲ ਦਾ ਸ਼ੁਕਰੀਆ, ਵੇਖਦੇ ਹਾਂ ਸਾਡੇ ਅਗਲੇ ਕਾਲਰ ਕੌਣ ਨੇ। ਜੀ ਹੈਲੋ, ਜੀ ਹੈਲੋ, ਸਤਿ ਸ੍ਰੀ ਅਕਾਲ ਜੀ। ਜੀ ਸਤਿ ਸ੍ਰੀ ਅਕਾਲ ਵਕੀਲ ਸਾਹਿਬ, ਪਹਿਲਾਂ ਤਾਂ ਤੁਸੀਂ ਵਧਾਈ ਦੇ ਪਾਤਰ ਹੋ ਜੀ, ਬਹੁਤ ਵਧੀਆ ਕੰਮ ਕਰ ਰਹੇ ਜੀ। ਜੀ ਥੈਂਕ ਯੂ, ਬਹੁਤ ਮਿਹਰਬਾਨੀ। ਹਾਂਜੀ, ਮੈਂ ਸਵਾਲ ਇਹ ਪੁੱਛ ਰਿਹਾ, ਮੈਂ ਪੁਰਤਗਾਲ ਤੋਂ ਆਇਆ ਜੀ। ਠੀਕ ਹੈ, ਤੇ ਨੈਕਸਟ ਈਅਰ ਮੈਂ ਇੱਥੇ ਮਾਈਗ੍ਰੇਟ ਹੋਣ ਬਾਰੇ ਸੋਚ ਰਿਹਾ ਜੀ। ਠੀਕ ਹੈ, ਤੇ ਮੇਰੇ ਕੋਲ ਨਾ ਟਰੱਕ ਦਾ ਲਾਇਸੈਂਸ ਹੈ ਜੀ। ਠੀਕ ਹੈ, ਜੇ ਮੈਂ ਇੱਥੇ ਟਰੱਕ ਦੀ ਜੋਬ ਕਰਦਾ ਮੈਨੂੰ ਆ ਕੇ ਇੱਥੇ ਲਾਇਸੈਂਸ ਚੇਂਜ ਕਰਨਾ ਪਏਗਾ ਜਾਂ ਨਹੀਂ ਜੀ? ਜੀ ਤੁਹਾਡੀ ਕਾਲ ਦਾ ਸ਼ੁਕਰੀਆ। ਇਹ ਡਿਪੈਂਡ ਨੇ, ਤੇ ਮੇਰੇ ਆਪਣੇ ਖਿਆਲ ਜਿਹੜੇ ਯੂਰਪੀਅਨ ਨੇ ਡਰਾਈਵਿੰਗ ਲਾਇਸੈਂਸ ਨੇ ਉਹ ਇੱਥੇ ਯੂਕੇ ਚੱਲ ਜਾਂਦੇ ਨੇ, ਕਿਉਂਕਿ ਤੁਸੀਂ ਯੂਰਪ ਚ ਅਗਰ ਰਹਿੰਦੇ ਹੋ ਤੇ ਯੂਜ਼ ਇੱਥੇ ਕਰ ਸਕਦੇ ਹੋ, ਲੇਕਿਨ ਫਿਰ ਵੀ ਇੱਥੇ ਇੱਕ ਆਫਿਸ ਆ ਉਸਨੂੰ ਕਹਿੰਦੇ DVLA, ਤੁਸੀਂ ਉਹਨਾਂ ਨਾਲ ਇੰਟਰਨੈਟ ਤੋਂ ਨੰਬਰ ਲੈ ਲਿਓ DVLA ਨਾ, ਉਹਨੇ ਤੋਂ ਫੋਨ ਕਰਕੇ ਤੇ ਡਿਟੇਲ ਚ ਉਹਨਾਂ ਕੋਲੋਂ ਪੁੱਛ ਲਿਓ ਕਿ ਤੁਸੀਂ ਉਹ ਡਰਾਈਵਿੰਗ ਲਾਇਸੈਂਸ ਜਿਹੜਾ ਹੈਵੀ ਆ ਇੱਥੇ ਯੂਜ਼ ਕਰ ਸਕਦੇ ਹੋ ਜਾਂ ਨਹੀਂ ਯੂਜ਼ ਕਰ ਸਕਦੇ ਹੋ। ਤੁਹਾਡੀ ਕਾਲ ਦਾ ਸ਼ੁਕਰੀਆ, ਵੇਖਦੇ ਹਾਂ ਸਾਡੇ ਅਗਲੇ ਕਾਲਰ ਕੌਣ ਨੇ। ਜੀ ਹੈਲੋ ਮਾਸਟਰ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਤੁਹਾਡੀ ਕਾਲ ਦਾ ਸ਼ੁਕਰੀਆ। ਅਗਰ ਤਾਂ ਮਾਂ ਨੂੰ ਵੀ ਨੈਸ਼ਨਲਿਟੀ ਮਿਲ ਗਈ ਹੈ ਤਾਂ ਮਾਂ ਉਸਨੂੰ ਜਦੋਂ ਮਾਂ ਨੂੰ ਨੈਸ਼ਨਲਿਟੀ ਮਿਲ ਜਾਏ, ਇੰਡੀਆ ਫਸਟ ਟਾਈਮ ਮਿਲ ਜਾਏ, ਫਾਦਰ ਕੋਲ ਤਾਂ ਆਲਰੇਡੀ ਹੈ, ਉਹ ਐਨੀ ਟਾਈਮ ਉਸ ਤੋਂ ਬਾਅਦ ਨੈਸ਼ਨਲਿਟੀ ਵਾਸਤੇ ਐਪਲੀਕੇਸ਼ਨ ਪਾ ਸਕਦੇ ਨੇ, ਐਨੀ ਟਾਈਮ ਤੁਸੀਂ ਐਪਲੀਕੇਸ਼ਨ ਕਰ ਸਕਦੇ ਹੋ, ਜਾਂ ਫਿਰ ਜਦੋਂ ਉਹਨਾਂ ਦੀ ਮਾਂ 3 ਸਾਲ ਆਉਣ ਨੇ ਬਾਅਦ ਐਪਲੀਕੇਸ਼ਨ ਕਰੇਗੀ ਨੈਸ਼ਨਲਿਟੀ ਵਾਸਤੇ, ਤਦੋਂ ਵੀ ਤੁਸੀਂ ਬੱਚੇ ਨਾਲ ਬੱਚੇ ਵਾਸਤੇ ਅਪਲਾਈ ਕਰ ਸਕਦੇ ਹੋ। ਕਾਲ ਦਾ ਸ਼ੁਕਰੀਆ, ਵੇਖਦੇ ਹਾਂ ਅਗਲੇ ਕਾਲਰ ਕੌਣ ਨੇ। ਜੀ ਅਸਲਾਮ ਅਲੈਕੁਮ ਜੀ। ਜੀ ਵਾਲੇਕੁਮ ਸਲਾਮ। ਸਰ ਮੇਰਾ ਨਾਮ ਪਿਆਜ਼ ਹੈ, ਮੈਂ 2011 ਮੈਂ ਯਹਾਂ ਪੇ ਆਇਆ ਥਾ, ਕਿ ਮੈਨੇ ਲੈਵਲ 7 ਡਿਪਲੋਮਾ ਕੀਆ, ਫਿਰ ਉਸਕੇ ਬਾਅਦ ਮੈਨੇ MBA ਬੀ ਵਾਸਤੇ ਦੇ ਲਈ ਵੀ ਯਹਾਂ ਪੇ ਕੀ। ਅਭੀ ਮੇਰੇ ਸਾਥ B2 ਕੇ ਹਵਾਲੇ ਸੇ ਥੋੜਾ ਮਸਲਾ ਬਣਾ ਹੁਆ ਹੈ, ਕਿ ਅਭੀ ਮੈਂ ਸਾਈਨ ਅਪ ਅਭੀ ਜਾ ਰਹਾ ਹੂੰ, ਅਭੀ ਵੋ ਐਕਸਟੈਂਸ਼ਨ ਮੁਝੇ ਨਹੀਂ ਮਿਲੀ, ਤੋ ਅਬ ਮੇਰੇ ਲਈ ਆਪ ਕਿਆ ਸਜੈਸਟ ਕਰਤੇ ਹੈ ਕਿ ਮੈਂ ਕਿਆ ਕਰੂੰ, ਮੇਰੇ ਅਭੀ ਕੋ ਜੋ ਕੇਸ ਹੈ ਵੋ ਕੋਰਟ ਆਫ ਅਪੀਲ ਮੇ ਹੈ। ਜੀ ਆਪਕੀ ਕਾਲ ਦਾ ਸ਼ੁਕਰੀਆ। ਅਸਲ ਮੈਂ ਆਪਕਾ ਮਸਲਾ ਕੋ ਸੀਰੀਅਸ ਹੋਗਾ ਤਬੀ ਕੋਰਟ ਆਫ ਅਪੀਲ ਮੇ ਗਿਆ, ਤੋ ਅਬ ਯਹੀ ਕਹਨੇ ਕਿ ਕਿਸੀ ਅੱਛੇ ਬੈਰਿਸਟਰ ਕੋ ਕੋਰਟ ਆਫ ਅਪੀਲ ਮੇ ਸਾਥ ਲੈ ਜਾਏ, ਚੁਕੇ ਯਹਾਂ ਪੇ ਜੋ ਟਾਪ ਬੈਰਿਸਟਰ ਵੋ 3-4 ਹੀ ਹੈ, ਤੋ ਕਿਸੀ ਅੱਛੇ ਬੈਰਿਸਟਰ ਕੋ ਲੈ ਜਾਏ ਤੋ ਵੋ ਆਪਕਾ ਕੇਸ ਵਹਾਂ ਪੇ ਫਾਈਟ ਕਰੇ, ਆਪ ਦੇਖੇ ਕੋਰਟ ਆਫ ਅਪੀਲ ਕਿਆ ਫੈਸਲਾ ਕਰਤੀ ਹੈ, ਵਹਾਂ ਉਸਕੋ ਆਪ ਫਾਈਟ ਕਰਤੇ ਰਹੇ। ਕਾਲ ਕਾ ਸ਼ੁਕਰੀਆ, ਵੇਖਿਆ ਜੀ। ਜੀ ਆਪ ਟੀਵੀ ਕੀ ਆਵਾਜ਼ ਕੱਟ ਕਰ ਦਿਓ ਜੀ। ਹੈਲੋ ਜੀ, ਜੀ ਜਦੋਂ ਤੁਹਾਡੀ ਕਾਲ ਮਿਲ ਜਾਏ ਪਲੀਜ਼ ਟੀਵੀ ਦੀ ਆਵਾਜ਼ ਥੋੜੀ ਘੱਟ ਕਰਦੇ ਕਰੋ, ਕਿਉਂਕਿ ਤੁਹਾਨੂੰ ਸਾਨੂੰ ਫਿਰ ਪਤਾ ਨਹੀਂ ਚੱਲਦਾ ਤੁਸੀਂ ਕੀ ਕਹਿ ਰਹੇ ਹੋ। ਵੇਖਦੇ ਹਾਂ ਅਗਲੇ ਕਾਲਰ ਕੌਣ ਨੇ। ਜੀ ਹੈਲੋ ਮਲਕ ਸਾਹਿਬ। ਹੈਲੋ ਜੀ। ਹੈਲੋ ਮਲਕ ਸਾਹਿਬ, ਮੈਂ ਪੁੱਛਣਾ ਹੀ ਜਾਣੀ, ਮੈਂ ਨਾ 2004 ਤੋਂ ਪਹਿਲਾਂ ਆਇਆ ਸੀ, ਜਾਣੀ ਸਾਰਾ ਜਾਣੀ ਤੁਹਾਨੂੰ ਸਟੇਜ ਤੇ ਦੱਸਿਆ ਹੈਗਾ, ਜਾਣੀ ਮੈਂ ਬੱਚਿਆਂ ਦੇ ਨਾਲ ਆਇਆ ਤੇ ਸਾਨੂੰ ਮੈਨੂੰ ਪਲੀਜ਼ ਇਹ ਦੱਸਿਓ, ਜਿਹੜੀ ਆਪਣੇ ਬੱਚਿਆਂ ਦਾ ਮੈਂ ਜਿਹੜੀ ਉਹਨਾਂ ਦਾ ਜਿਹੜੀ ਅੰਤਰ ਬੋਲਦਾ ਹੈਗਾ, ਜਾਣੀ ਮੇਰੇ ਤੁਹਾਨੂੰ ਪੁੱਛਣੀ ਸਰ, ਆਪਣੇ 7GL ਦਾ ਕੇਸ ਕੀ ਹੈਗਾ ਵਾ, ਜਿਹੜੇ ਲੋਕੀ 7 ਸਾਲ ਪੂਰੇ ਕਰ ਰਹੇ ਨੇ, 2012 ਦੇ ਵਿੱਚ ਕਾਨੂੰਨ ਬਣ ਗਿਆ ਸੀ ਕਿ ਉਹ ਲੋਕੀ ਜਿਹੜੇ ਕਿ 7 ਸਾਲ ਬੱਚੇ ਦੇ ਨਾਲ ਉੱਥੇ ਪੂਰੇ ਕਰਨ, ਉਹਨਾਂ ਨੂੰ ਇੱਥੋਂ ਸਟੇ ਮਿਲ ਜਾਣਾ ਚਾਹੀਦਾ। ਇਹ ਸਾਡਾ ਇਹ ਕੇਸ ਸੀ ਜਿਹੜਾ ਅਸੀਂ ਸੁਪਰੀਮ ਕੋਰਟ ਹੀ ਲੈ ਗਿਆ, ਉਹਨੇ ਦੱਸਿਆ ਜੀ ਇਹਨੂੰ ਇੱਥੇ ਸਟੇ ਮਿਲ ਜਾਣਾ ਚਾਹੀਦਾ, ਲੇਕਿਨ ਜਦੋਂ ਹੋਮ ਆਫਿਸ ਵਾਲੇ ਕਾਨੂੰਨ ਬਣਾਇਆ ਉਹ ਥੋੜ੍ਹੀ ਜਿਹੀ ਉੱਥੇ ਡੰਡੀ ਮਾਰ ਗਏ, ਉਹ ਬਜਾਏ ਇਨਡੈਫੀਨਿਟ ਸਟੇ ਦੇਣੇ ਨੂੰ ਉਹਨਾਂ ਨੂੰ 2.5 ਸਾਲ ਨਾਲ ਸਟੇ ਦੇਣਾ ਸ਼ੁਰੂ ਕਰ ਦਿੱਤਾ। ਇਸ ਲਈ ਹੋਮ ਆਫਿਸ ਵਾਲੇ 7 ਸਾਲ ਦੀ ਬੁਨਿਆਦ ਤੇ ਜਿਹੜੇ ਲੋਕ ਐਪਲੀਕੇਸ਼ਨ ਪਾਉਂਦੇ ਨੇ ਉਹਨਾਂ ਨੂੰ 2.5 ਸਾਲ ਨਾਲ ਸਟੇ ਦੇਣ, ਲੇਕਿਨ ਕੋਈ 4-5 ਵੀਕ ਪਹਿਲੇ ਕੋਰਟ ਆਫ ਅਪੀਲ ਦਾ ਇੱਕ ਫੈਸਲਾ ਆ ਗਿਆ, ਉਹਨੇ ਕਿਹਾ ਜੀ ਇਹ 2.5 ਸਾਲ ਜਿਹੜਾ ਸਟੇ ਮਿਲਣਾ ਇਹ ਗਲਤ ਹੈ, ਇਹਨੂੰ ਇੱਥੇ ਪਰਮਨੈਂਟ ਸੈਟਲਮੈਂਟ ਦਿੱਤੀ ਜਾਏ। ਤਾਂ ਹੁਣ ਹੋਮ ਆਫਿਸ ਵਾਲੇ ਅੱਜ ਕੱਲ੍ਹ ਸੋਚ ਰਹੇ ਨੇ ਕਿ ਇਸ ਬਾਰੇ ਦੇ ਵਿੱਚ ਨਵਾਂ ਕਾਨੂੰਨ ਬਣਾਉਣ ਤਾਂ ਕਿ ਇਹਨੇ ਬੱਚੇ ਨੂੰ ਪਰਮਨੈਂਟ ਸੈਟਲਮੈਂਟ ਮਿਲਣੀ ਚਾਹੀਦੀ। ਤੁਹਾਡੀ ਕਾਲ ਦਾ ਸ਼ੁਕਰੀਆ, ਵੇਖਦੇ ਹਾਂ ਅਗਲੇ ਕਾਲਰ ਕੌਣ ਨੇ। ਜੀ ਹੈਲੋ ਜੀ। ਹੈਲੋ, ਸਤਿ ਸ੍ਰੀ ਅਕਾਲ ਜੀ। ਜੀ ਸਤਿ ਸ੍ਰੀ ਅਕਾਲ।
मैं अपने बारे पूछना सिगा मैं जुदा इंडस्ट्री से भी अप्लाई करना है नेक्स्ट मई दे विच तो मैं पूछना सी कि हम केड़े-केड़े कोर्स है जेड़े करने पेंदे है अगे तक वाला लाइसेंस जो के सिगा तो हम केड़े-केड़े कोर्स तो ताडे कोल केड़ा वीजा है हां जी ताडे किस तरह ना वीजा है मैं तो मैरिज दे के इधर आया मैं यहां पे नेते पक्के आ ठीक है तो तनु वीजा कदो लब्बा सी ਮੈਨੂੰ ਜਿਦਾਂ ਮੈਂ 2009 ਪਹਿਲਾਂ ਇੱਥੇ ਆਈ ਸੀਗੀ ਫਿਰ ਜਦੋਂ ਮੈਂ 2 ਸਾਲ ਬਾਅਦ ਅਪਲਾਈ ਕੀਤਾ ਸੀਗਾ ਤਾਂ ਉਦੋਂ ਮੈਂ ਲਾਈਸੈਂਸ ਯੂ ਕੇ ਟੈਸਟ ਨਹੀਂ ਸੀ ਕੀਤਾ ਤਾਂ ਫਿਰ ਕਿ ਉਹਨਾਂ ਨੇ ਫਿਰ ਮੈਨੂੰ 10 ਸਾਲ ਦੀ ਹੋਈ ਸਟੇਅ ਦੇ ਦਿੱਤੀ ਸੀਗੀ ਹਾਂਜੀ ਉਹ ਸਟੇਅ ਹੁਣ ਮਈ ਦੇ ਵਿੱਚ ਖਤਮ ਹੋ ਜਾਣੀ ਹੁਣ ਮਈ ਦੇ ਵਿੱਚ ਮੈਂ ਅਪਲਾਈ ਕਰਨਾ ਹੁਣ ਤੁਹਾਨੂੰ 6 ਸਾਲ ਪੂਰੇ ਹੋ ਗਏ ਹਾਂਜੀ 5 ਸਾਲ ਹੁਣ ਸਾਲ ਪੂਰੇ ਹੋ ਗਏ ਦਸੰਬਰ ਵਿੱਚ जी ताड़ी काल दा शुक्रिया असल च डिपेंड है कि ताड़े कोल केड़ा वीजा है ते अगर ते किसे बंदे दे कोल 3 साल उसू 2 साल 2 दफा डिस्कशन लिए लब जाए उस तो लाइफ इन यूके टेस्ट इंग्लिश नहीं लोड़ नहीं पैनी है लेकिन जड़ा बंदा उस तू हट के किसी होर बुनियाद ते अप्लाई करे उस तू एक ते लाइफ इन यूके नहीं लोड़ पैनी है और दूसरा इंग्लिश टेस्ट जड़ा ESOL है या B1 है या B2 है उसकी लोड़ पैनी है लेकिन लोग जिन्हें डिस्कशन लभी है 3 साल नहीं तो फिर दोबारा 3 साल नहीं लभी है 6 साल नहीं उन्हें नू टेस्ट कोई नहीं पास करना पैंदा है कल दा शुक्रिया वेखदे अगले कालर कौन ने जी हेलो जी हेलो हां जी मैं पता करना सी सादा ना कि इस बार के सी मेरे एक बच्चा 7 साल दा एक 8 साल सॉरी 14 साल दी बेटी है ते ओ बेटी इंडिया तो आई सी 5 साल दी मेरे नाल ते मेरे हस्बैंड कल्ला ही इत्थे आए हुए सी ठीक है जिदा आंदे आ ਜਿਦਾ ਪਲੇਨ ਫਲੂ ਸੀ ਆਏ ਠੀਕ ਹੈ ਉਹਦਾ ਆਏ ਸੀਗੇ ਉਹਨਾਂ ਨੂੰ ਵੀ 14 ਸਾਲ ਹੋ ਗਏ ਆਇਆਂ ਨੂੰ ਇੱਥੇ ਤਾਂ ਕੋਈ 11 ਸਾਲ ਹੋ ਗਏ ਉਹਨਾਂ ਨੂੰ ਕੰਮ ਕਰਦੇ ਉਹਨਾਂ ਦੇ ਟੈਕਸ ਪੇ ਕਰਦੇ ਉਹਨੂੰ ਤੇ ਅਸੀਂ ਮਤਲਬ ਕੇਸ ਲਾਇਆ ਸੀਗਾ ਉਹਨਾਂ ਦਾ ਆਪਣਾ ਪੱਕੇ ਹੋਣ ਵਾਸਤੇ ਤੇ ਰਿਫਿਊਜ਼ ਹੋ ਗਿਆ ਸੀ ਤੇ ਹੁਣ ਅਸੀਂ ਅਪੀਲ ਵੀ ਲਾਇਆ ਹੈ ਤੇ ਗਾਹ ਦਾ ਕੀ ਹੋਊਗਾ ਕੋਈ ਮਤਲਬ ਕੀ ਫਾਇਦਾ ਦਾ जी ताड़े काल दा शुक्रिया ताड़ा हो जाएगा चूंकि इस तरह ना कानून बन गया सी कि अगर कोई आदमी इत्थे बच्चे दे नाल 7 साल पूरे करे वो बच्चे नूं ते पेरेंट्स नूं इत्थे स्टे लब जाना चाहिना चूंकि तुसी 7 साल पूरे कर चुके हो ते तुहानूं ते ताड़े हस्बैंड नूं ते बच्चे नूं इत्थे स्टे लब जाना चाहिना अगर केस लाया ते चंगी गल कीती है उसां 2-3 महीने दे विच ते फैसला हो जाऊगा काल दा शुक्रिया वेखदे आ साडे अगले कालर कौन ने जी जी सत श्रीकाल जी ताड़ी काल दा शुक्रिया अगर तो तुहानू 2.5 साल बच्चे नहीं वेस्ते वीजा मिल गया तो तुसी साडा प्रोग्राम वेखदे रहो असी किसे चुके एक जिस तरह मैं पहले भी दस्या कि कोर्ट ऑफ अपील ना फैसला आ गया ਕਿ ਬੱਚੇ ਨੂੰ ਜਿਹਨਾਂ ਨੂੰ 2.5 ਸਾਲ ਸਟੇ ਬੱਚੇ ਨਹੀਂ ਬੇਸਤੇ ਮਿਲਣਾ ਇਹਨਾਂ ਨੂੰ ਇੱਥੇ ਪਰਮਨੈਂਟ ਸਟੇ ਮਿਲਣਾ ਚਾਹੀਦਾ ਤਾਂ ਹੋਮ ਆਫਸਰ ਨੇ ਇਸ ਫੈਸਲੇ ਦੇ ਖਿਲਾਫ ਅਪੀਲ ਨਹੀਂ ਕੀਤੀ ਬਲਕਿ ਇਸ ਫੈਸਲੇ ਨੂੰ ਮੰਨ ਲਿੱਤਾ ਹੁਣ ਅੱਜ ਕੱਲ੍ਹ ਇਸ ਕਾਨੂੰਨ ਬਣ ਰਿਹਾ ਤੇ ਜਦੋਂ ਕੋਈ ਨਵਾਂ ਕਾਨੂੰਨ ਬਣ ਜਾਏਗਾ ਤੇ ਅਸੀਂ ਇਸੇ ਪ੍ਰੋਗਰਾਮ ਵਿੱਚ ਤੁਹਾਨੂੰ ਦੱਸ ਦੇਵਾਂਗੇ ਕੱਲ੍ਹ ਦਾ ਸ਼ੁਕਰੀਆ ਵੇਖਦੇ ਅਗਲੇ ਕਾਲਰ ਕੌਣ ਨੇ ਜੀ ਹੈਲੋ ਸਤਿ ਸ਼੍ਰੀ ਅਕਾਲ ਜੀ ਜੀ ਸਤਿ ਸ਼੍ਰੀ ਅਕਾਲ ਹਾਂਜੀ ਮੈਂ ਪੁੱਛਣਾ ਸੀ ਤੁਹਾਨੂੰ ਮੇਰੇ ਹਸਬੰਦ ਨੇ ਜਦੋਂ ਵੀਜ਼ਾ ਮਿਲਿਆ ਸੀ ਉਹਨਾਂ ਨੂੰ ਵਿਆਹ ਦੇ ਵੇਸਤੇ 3 ਸਾਲ ਦਾ ਤੇ ਉਹ ਹੁਣ ਫਿਨਿਸ਼ ਹੋ ਜਾਣਾ ਆ 6 ਜੂਨ ਵਿੱਚ ਨਾ ਠੀਕ ਹੈ ਤੇ ਹੁਣ ਉਹਨਾਂ ਨੂੰ ਇੰਡੈਫੀਨਿਟਲੀ ਅਪਲਾਈ ਕਰਨਾ ਤੁਸੀਂ ਦੱਸੋ ਉਹਨਾਂ ਨੂੰ ਕੀ ਲੋੜ ਹੈ ਕੋਈ ਸਟੱਡੀ ਵਗੈਰਾ ਕਰਨੀ ਆ ਉਹ ਜਦੋਂ ਉਹਨੇ ਅਪਲਾਈ ਕੀਤਾ ਸੀ ਤਦੋਂ ਉਹਨੇ ਕੋਲ ਵੀਗਲ ਵੀਜ਼ਾ ਕੋਈ ਵੀਜ਼ਾ ਸੀ ਕਿ ਵੀਜ਼ਾ ਨਹੀਂ ਸੀ ਨਹੀਂ ਉਹਨਾਂ ਕੋਲ ਕੋਈ ਵੀਜ਼ਾ ਨਹੀਂ ਸੀ ਜੀ ਤੁਹਾਡੇ ਕਾਲ ਦਾ ਸ਼ੁਕਰੀਆ ਉਹਨੇ ਨੂੰ ਅਸਲੇ ਚ ਵਿਆਹ ਨਹੀਂ ਬੇਸ ਤੇ 3 ਸਾਲ ਦੀ ਡਿਸਕਸ਼ਨ ਲੀਵ ਲੱਭੀ ਹੈ ਇਹ ਜਿਹੜਾ ਬੰਦੇ ਨੂੰ 3 ਸਾਲ ਦੀ ਡਿਸਕਸ਼ਨ ਲੀਵ ਲੱਭਾ ਇਸ ਨੂੰ ਜਦੋਂ ਇਹ 3 ਸਾਲ ਖਤਮ ਹੋਣ ਲੱਗਣ ਇਸ ਨੂੰ ਇੱਕ ਹੋਰ 3 ਸਾਲ ਅਪਲਾਈ ਕਰਨਾ ਪਏਗਾ ਤੇ ਜਦੋਂ 6 ਸਾਲ ਪੂਰੇ ਹੋ ਜਾਣਗੇ ਫਿਰ ਇੰਡੈਫੀਨਿਟ ਸਟੇ ਵਾਸਤੇ ਅਪਲਾਈ ਕਰਨਗੇ ਇਹਨਾਂ ਨੂੰ ਲਾਈਫ ਇਨ ਯੂਕੇ ਟੈਸਟ ਜਾਂ ਇੰਗਲਿਸ਼ ਟੈਸਟ ਦੀ ਕੋਈ ਲੋੜ ਨਹੀਂ ਪੈਣੀ ਹੈ ਇਹ ਉਸ ਬਗੈਰ ਇੰਡੈਫੀਨਿਟ ਸਟੇ ਵਾਸਤੇ ਅਪਲੀਕੇਸ਼ਨ ਪਾ ਸਕਦੇ ਨੇ ਕੱਲ ਦਾ ਸ਼ੁਕਰੀਆ ਵੇਖਦੇ ਅਗਲੇ ਕਾਲਰ ਕੌਣ ਨੇ ਜੀ ਹੈਲੋ ਜੀ जी गल करो जी जी वालेकुम सलाम मनीषा ये बताया कि मेरे बच्चों का अगर 5 साल हो गए तो अप्लाई कर सकते हैं जी आपकी कॉल का शुक्रिया इसमें गारंटी तो नहीं कि आपको डेफिनेटली स्टे मिलेगा लेकिन हाँ अप्लाई कर सकते हैं तो ज्यादा बेहतर है हमेशा लीगल तरीके से ही राह करें एप्लीकेशन कर दिया करें आप अप्लाई करेंगे वो केस चलेगा अगर किसी वजह से ना किया तो आप इसको आगे कोर्ट में फाइट कर सकते हैं तो आप 5 साल अगर हो गए तो आप एप्लीकेशन डाल सकते हैं उसमें 100% चांसेस नहीं कि आपको रहने की परमिशन मिलेगी लेकिन फिर भी अपने स्टे को रेगुलराइज करवा लें एप्लीकेशन डाल सकते हैं कॉल का शुक्रिया व्यक्ति अगले कॉलर कौन है जी हेलो
हेलो मलिक जी। हेलो जी। हाँ जी सर, सानू 4.5 साल के करीब हुए इतने आए ओवर स्टे हो। ठीक है। ते मेरी फैमिली है जिद बच्चा भी है नाल, ते घर फैमिली चेक हो गई थी, मैं काम से चुका। ठीक। ते मैं इतना केस पाके अपना 7 साल पूरे कर सकता हूँ या सेना ते जाना छड़ दूंगा या की प्रॉब्लम हो जी? ताड़ी काल दा शुक्रिया। हाँ तुसी केस पा सकते हो, ते जदू तुसी केस पान जदों तुसीं केस पांदे हो तो 2-4 महीने च इस केस दा हां या ना च फैसला हो जांदा है। अगर ना च हो जांदा है तो तुहाडे कोल राइट होगा कि इस नूं अगे एक कोर्ट, दूई कोर्ट, तीसरी कोर्ट च लाने रहो। तो जितना जल्दी हो सके अपने स्टेट नूं रेगुलराइज करवा लियो, केस पा दियो। इलीगल तरीके नाल रहने वास्ते हमेशा कोई ना कोई प्रॉब्लम लगी रहती है, ज्यादा बेहतर है कि अपने स्टेट नूं हमेशा रेगुलराइज रखे करो। कल दा शुक्रिया। वेखदे अगले कालर कौन ने जी। हेलो जी, सत श्रीकाल। ਤੇ ਮੈਂ ਤੁਹਾਨੂੰ ਪੁੱਛਣਾ ਸੀ, ਮੈਂ ਕਿਹਾ ਜਿੱਦਾਂ ਮੇਰਾ ਬੇਟਾ ਇੱਥੇ 7 ਸਾਲ ਦਾ ਹੋ ਗਿਆ ਹਨਾ ਸਤੰਬਰ ਦੇ ਵਿੱਚ। ਠੀਕ ਹੈ। ਤੇ ਹੁਣ ਸਾਨੂੰ ਜਿੱਦਾਂ ਰਾਈਟ ਹੈਗਾ ਇੱਥੇ ਪੇਪਰ ਲਾਉਣ ਦਾ? ਜੀ ਬਿਲਕੁਲ, ਤੁਹਾਨੂੰ ਰਾਈਟ ਹੈ ਤਾਂ ਤੁਸੀਂ ਜਿੰਨਾ ਜਲਦੀ ਹੋ ਸਕੇ ਤੇ ਐਪਲੀਕੇਸ਼ਨ ਕਰਕੇ ਤੇ ਭੇਜ ਦਿਓ। ਤੁਹਾਨੂੰ ਅਸਲ ਤੁਹਾਡੇ ਕੋਲ 601 ਪਾਉਂਡ ਪਰ ਆਦਮੀ ਨੇ ਸਭ ਨਾਲ ਫੀਸ ਚਾਰਜ ਕਰਨਗੇ, ਤੇ ਜਿੰਨਾ ਜਲਦੀ ਹੋ ਸਕੇ ਆਪਣੇ ਸਟੇ ਨੂੰ ਆਪਣੇ ਸਟੇ ਵਾਸਤੇ ਅਪਲਾਈ ਕਰ ਦਿਓ। ਸਪਟੰਬਰ ਚ ਅਪਲਾਈ ਕਰ ਦੇਣਾ ਚਾਹੀਦਾ ਸੀ, 3 ਮਹੀਨੇ ਵੈਸੇ ਤੁਸੀਂ ਜ਼ਾਇਆ ਕੀਤੇ। ਪਤਾ ਕੀ ਗੱਲ, ਅਸੀਂ ਅਪਲਾਈ ਕੀਤਾ ਸੀਗਾ, ਅਸੀਂ ਅਗਸਤ ਦੇ ਵਿੱਚ ਕੀਤਾ ਸੀ। ਸਾਡੇ ਵਕੀਲ ਨੇ ਅੱਗੇ ਜਿੱਦਾਂ ਪੇਪਰ ਨੀ ਭੇਜੋ ਨਾ ਬਿਨਾਂ ਫੀਸ ਤੋਂ, ਸਾਡਾ ਜਿੱਦਾਂ ਕੇਸ ਅੱਗੇ ਅਪਲਾਈ ਕਰਤਾ, ਉਹ ਕਹਿੰਦਾ ਜਿੱਦਾਂ ਇਹ ਲਾ ਹੈਗਾ ਵੀ ਤੁਸੀਂ ਬਿਨਾਂ ਫੀਸ ਤੋਂ ਲਾ ਸਕਦੇ ਆ, ਇਹ ਹੈਗਾ ਇੰਦਾ ਕੋਈ ਲਾ? ਜੀ ਹਾਂ, ਅਗਰ ਤੁਸੀਂ 7 ਸਾਲ ਅਪਲਾਈ ਕਰਦੇ ਕੱਲ ਦਾ ਸ਼ੁਕਰੀਆ। ਵੇਖਦੇ ਹਾਂ ਅਗਲੇ ਕਾਲਰ ਕੌਣ ਨੇ ਜੀ। ਹੈਲੋ ਭਾਜੀ। ਹੈਲੋ ਭਾਜੀ, ਸਤਿ ਸ੍ਰੀ ਅਕਾਲ ਭਾਜੀ ਜੀ। ਸਤਿ ਸ੍ਰੀ ਅਕਾਲ ਭਾਜੀ ਜੀ। ਬਿਲਕੁਲ ਠੀਕ, ਵਧੀਆ ਜੀ। ਜੀ ਕੀ ਪਤਾ ਕਰਨਾ ਹੈ? ਹਾਂਜੀ ਭਾਜੀ, ਮੈਂ ਪੁੱਛਣਾ, ਮੈਨੂੰ 3 ਸਾਲ ਪਹਿਲਾਂ ਮੈਨੂੰ ਮਿਲੀ ਸੀ, ਫਿਰ 3 ਸਾਲ ਦਾ ਮਿਲਿਆ ਸੀ, ਹੁਣ ਮੈਂ ਕੰਮ ਕਰ ਰਹੀ ਡੈਫੀਨੇਟ ਅਪਲਾਈ ਕਰਨੀ ਆ, ਤੁਹਾਨੂੰ ਕਿਹੜਾ ਕਿਹੜਾ ਕੋਰਸ ਕਰਨਾ ਪਵੇਗਾ? ਤੁਹਾਨੂੰ ਕੋਈ ਟੈਸਟ ਨਹੀਂ ਪਾਸ ਕਰਨਾ ਪਏਗਾ, ਤੁਸੀਂ ਟੈਸਟ ਦੇ ਬਗੈਰ ਜਦੋਂ 6 ਸਾਲ ਪੂਰੇ ਹੋ ਜਾਣ ਉਸ ਤੋਂ ਕੋਈ 1 ਮਹੀਨਾ ਪਹਿਲੇ ਐਪਲੀਕੇਸ਼ਨ ਪਾ ਸਕਦੇ ਹੋ। ਤੁਹਾਨੂੰ ਕੋਈ ਇੰਗਲਿਸ਼ ਟੈਸਟ ਜਾਂ ਲਾਈਫ ਯੂਨੀਵਰਸਿਟੀ ਟੈਸਟ ਦੀ ਲੋੜ ਨਹੀਂ ਹੈ, ਉਸ ਬਗੈਰ ਤੁਸੀਂ ਐਪਲੀਕੇਸ਼ਨ ਪਾ ਸਕਦੇ ਹੋ। ਤੁਹਾਡੀ ਕਾਲ ਦਾ ਸ਼ੁਕਰੀਆ। ਵੇਖਦੇ ਹਾਂ ਸਾਡੇ ਅਗਲੇ ਕਾਲਰ ਕੌਣ ਨੇ ਜੀ। ਹੈਲੋ ਜੀ, ਮੈਨੂੰ ਲੱਗਦਾ ਹੈ ਕਾਲ ਡ੍ਰਾਪ ਹੋ ਗਿਆ। ਵੇਖਦੇ ਹਾਂ ਅਗਲੇ ਕਾਲਰ ਕੌਣ ਨੇ। ਹੈਲੋ ਜੀ। ਹੈਲੋ ਜੀ, ਮਲਿਕ ਸਾਹਿਬ, ਮੇਰਾ ਬ੍ਰਦਰ ਆਇਆ ਸੀਗਾ ਇੰਡੀਆ ਤੋਂ ਇਟਲੀ ਦੀ ਵੀਜ਼ੇ ਤੇ। ਠੀਕ ਹੈ। ਤੇ ਉੱਥੋਂ ਫਿਰ ਇੱਥੇ ਇੰਗਲੈਂਡ ਚ ਆ ਗਿਆ, ਇੰਗਲੈਂਡ ਚ 2 ਸਾਲ ਕੰਮ ਕੀਤਾ, ਫੜ ਹੋ ਗਿਆ ਸੀਗਾ। ਠੀਕ। ਤੇ ਫਿਰ ਉਹ ਸੈਨਾ ਚ 2 ਵਾਰ ਗਿਆ, ਤੇ ਹੁਣ 6 ਮਹੀਨੇ ਹੋ ਗਏ ਤੇ ਇੰਡੀਆ ਨੂੰ ਵਾਪਸ ਆਪਣੇ ਪਾਸਪੋਰਟ ਤੇ ਚਲੇ ਗਿਆ ਹੈ। ਠੀਕ ਹੈ। ਤੇ ਹੁਣ ਜੇ ਆਉਣਾ ਹੋਵੇ ਇੱਥੇ ਤੇ ਆ ਸਕਦਾ? ਹੁਣ ਸਿਰਫ ਉਹ ਵਿਆਹ ਨੀ ਬੇਸ ਤੇ ਆ ਸਕਦਾ, ਅਗਰ ਇੱਥੇ ਨੇ ਕੋਈ ਕੁੜੀ ਜਾਂ ਯੂਰਪ ਨੇ ਕੁੜੀ ਜਾ ਕੇ ਉਸਨੂੰ ਵਿਆਹ ਕਰਾਂ ਤੇ ਵਿਆਹ ਕਰਕੇ ਤੋਂ ਆ ਸਕਦਾ, ਬਾਕੀ ਕਿਸੇ ਗਰਾਊਂਡ ਤੋਂ ਉਸਨੂੰ ਵੀਜ਼ਾ ਨਹੀਂ ਦੇਣਗੇ। ਕਿਉਂਕਿ ਅਗਰ ਕੋਈ ਆਦਮੀ ਇੱਥੇ ਆ ਕੇ ਓਵਰਸਟੇਅਰ ਹੋ ਜਾਏ ਜਾਂ ਇਲੀਗਲ ਤਰੀਕੇ ਨਾਲ ਆ ਰਿਹਾ, ਉਸਨੂੰ ਫਿਰ ਦੁਬਾਰਾ ਵੀਜ਼ਾ ਨਹੀਂ ਦੇਣੇ। ਲੇਕਿਨ ਅਗਰ ਉਸਦੀ ਵਾਈਫ ਯੂਰਪੀਅਨ ਜਾਂ ਬ੍ਰਿਟਿਸ਼ ਹੋਵੇ ਤਾਂ ਫਿਰ ਉਸਦੇ ਚਾਂਸਿਸ ਹੋਣੇ ਕਿ ਐਪਲੀਕੇਸ਼ਨ ਪਾ ਸਕਦੇ ਨੇ। ਤੁਹਾਡੀ ਕਾਲ ਦਾ ਸ਼ੁਕਰੀਆ। ਵੇਖਦੇ ਹਾਂ ਸਾਡੇ ਨੈਕਸਟ ਕਾਲਰ ਕੌਣ ਨੇ ਜੀ। ਹੈਲੋ ਜੀ। ਹੈਲੋ ਜੀ ਜੀ, ਅਸਲਾਮ ਅਲੈਕੁਮ ਜੀ। ਵਾਲੇਕੁਮ ਸਲਾਮ ਜੀ। ਜੀ ਮੇਰੇ ਆਪ ਸੇ ਪੁੱਛਣਾ ਹੈ ਕਿ ਮੇਰੇ ਅਬੂ ਜੋ ਹੈ ਉਨਕੋ ਲਖਨਊ ਸੇ 2.5 ਈਅਰ ਕਾ ਵੀਜ਼ਾ ਮਿਲਾ ਹੈ, ਔਰ ਹਮ ਲੋਗ 2007 ਮੇ ਆਏ ਥੇ। ਅਭੀ ਹਮ ਲੋਗ ਜਬ ਦੁਬਾਰਾ ਅਪਲਾਈ ਕਰੀ, ਹਮੇ ਹਿਊਮਨ ਰਾਈਟਸ ਕੀ ਬੇਸਿਸ ਪੇ ਮਿਲਾ, ਤੋ ਹਮ ਦੁਬਾਰਾ ਅਪਲਾਈ ਕਰੇਂਗੇ ਆਫ ਇਨ 2015। उस टाइम मेरे अबू के हो जाएंगे 12 ईयर, तो हम लोगों के हो जाएंगे बाकी फैमिली के 9 ईयर्स हो जाएंगे लीगली। पहले भी हमारा लीगली हुआ था, लेकिन उन लोगों ने हॉल ऑफ प्रॉब्लम में रिजेक्ट कर दिया था। उसके बाद अपील में चला गया था, अपील हम लोगों ने विन कर दी थी, 2.5 ईयर्स का वीजा मिला था। तो अब उसके बाद हमें क्या 2.5 ईयर्स 4 वीजा मिलेंगे, या फिर क्योंकि मेरे डैड को लेडी 10 ईयर्स हो जाएंगे लीगली, जी आपके कॉल का शुक्रिया। अगर तो उनका केस ना हो गया था तो अपने अपील विन कर दी थी, इसका मतलब है वो जो स्टे है वो सारे का सारा रेगुलराइज हो गया है, और जो ही उनको 10 साल पूरे हो जाएं तो वो 10 साल की बेस पे अप्लाई कर सकते हैं। उनको एक लाइफ इन यूके टेस्ट और इंग्लिश टेस्ट की जरूरत पड़ेगी, वो पास करके 10 साल की बुनियाद पर एप्लीकेशन कर सकते हैं। कॉल का शुक्रिया। नेक्स्ट कॉलर कौन ने जी। हेलो
And yes, so I want to ask about the full visa. Yes, please. B1 karna penda hai ya B2 karna penda hai? Jo marzi kar deo, B1 bhi chal jayega, B2 bhi chal jayega, ESOL bhi chal jayega, koi bhi English jehda basic test hai, oh chal jayega. IELTS mein bhi recognize kar de? Haan, oh bhi kar sakde ne. Oh thoda jaya mushkil hai, B1 ta B2 ya ESOL thoda jaya easy ne, IELTS thoda difficult hai, lekin HRA chal sakde ne, koi bhi kar sakde ne. कल का शुक्रिया वेखते हैं साढ़े अगले कालर कौन ने जी हेलो जी जी बिल्कुल गल करो जी ठीक है मेरी वाइफ अभी मेरी वाइफ ब्रिटिश है ठीक है और मेरा भी बेबी हुआ था नवंबर में ठीक तो मैंने भी अपना ब्रिटिश फिल्म बेबी के बेस में मुझे अप्लाई कर दिया ठीक मगर मैंने इंग्लिश टेस्ट नहीं करा था क्योंकि मैं पहले में फॉल हो गया था मेरा पासपोर्ट में पास था ठीक तो मेरे को कैब समझे जाने के जी आपकी कॉल का शुक्रिया असल में जो लोग बच्चे की बेस पे अप्लाई करते हैं उसमें इंग्लिश टेस्ट की जरूरत नहीं है इंग्लिश टेस्ट की सिर्फ शादी के केस में जरूरत पड़ती है बच्चे की बेस पे जरूरत नहीं पड़ती है तो अगर आपने अप्लाई बच्चे की बेस पे किया तो फिर इंग्लिश टेस्ट की जरूरत नहीं थी अब अगर अप्लाई कर दिया तो आप वेट करें देखें आपके केस का क्या फैसला होता है कॉल का शुक्रिया देखने अगले जी हेलो जी जी गल करो जी जी हेलो जी जी तुसी गल करो जी हेलो हाय आई एम वांटिंग टू इंक्वायर अबाउट माय ब्रदर-इन-लॉ यस प्लीज सो आई कैन हियर मी ओके यस आई डू गो अहेड आई एम जस्ट इंक्वायरिंग बीन इन कंट्री फॉर 10 इयर्स दिस हैज गॉट माय टू इंडियन सिटीजन आई मीन ओवरस्टेड फॉर व्हाट आर द चांसेस And thank you for your call. Basically, he can make an application to the Home Office to regularize his stay. Then it depends on the case and depend on the merits of that case. But he can make an application. It's up to the Home Office what the decision they are going to make. It's better if he applies as soon as possible. Thank you for the call. Isse de naal saade jada program da vela si on khatam ho reya hai. Agar taadi call kise wajah naal nahi mil saki hai, ta agle Saturday no 7 baje main itthe hovanga. Us waqt tak ke liye, us waqt tak ijazat deo. Rab rakha.